संगत जी आज के सत्संग की शुरुआत करते हैं और सत्संग शेयर करने के लिए इनवाइट करते हैं गुरनीत चहल आंटी को। गुरनीत आंटी प्लीज आएं और सत्संग शेयर करें। जय गुरु जी संगत जी। नਵੇਂ ਸਾਲ ਦੀਆਂ ਗੁਰੂ ਜੀ ਨੂੰ ਤੇ ਗੁਰੂ ਜੀ ਦੀ ਪਿਆਰੀ ਸੰਗਤ ਨੂੰ ਬਹੁਤ-ਬਹੁਤ ਮੁਬਾਰਕਾਂ। ਹੈਪੀ ਬlesed ਨਿਊ ਈਅਰ ਟੂ ਆਲ ਸੰਗਤ। ਸ਼ੁਕਰਾਨਾ ਗੁਰੂ ਜੀ, ਬੇਅੰਤ ਸ਼ੁਕਰਾਨਾ ਗੁਰੂ ਜੀ for giving me an opportunity to start my new year by sharing with your sangat your blessings you have bestowed upon me in my life. ਬੇਅੰਤ ਸ਼ੁਕਰਾਨਾ ਗੁਰੂ ਜੀ। ਸੰਗਤ ਜੀ ਮੈਂ ਬੈਠੀ ਸੋਚ ਰਹੀ ਸੀ ਕਿ ਗੁਰੂ ਜੀ ਨਾਲ ਇਹ ਜਨਮ ਚ ਕਹਾਣੀ ਵਿਦ ਗੁਰੂ ਜੀ's blessings ਬਹੁਤ ਲੰਬੀ ਹੈ, ਪਰ ਜਿਵੇਂ ਗੁਰੂ ਜੀ ਕਹਿੰਦੇ ਸੀ ਸ਼ੁਰੂ ਤੋਂ ਸੁਣਾਈ, ਸੋ ਆਈ ਐਮ ਗੋਇੰਗ ਟੂ ਸਟਾਰਟ ਫਰੋਮ ਦ ਵੈਰੀ ਬਿਗਿਨਿੰਗ। ਸੋ ਗੁਰੂ ਜੀ ਨਾਲ ਮੇਰਾ ਔਰ ਮੇਰੀ ਫੈਮਿਲੀ ਦਾ ਸਾਥ ਸਟਾਰਟਡ ਇਨ ਲੇਟ 70s। ਗੁਰੂ ਜੀ ਉਦੋਂ ਮਲੇਰਕੋਟਲੇ ਪੜ੍ਹਦੇ ਹੁੰਦੇ ਸੀ ਤੇ ਮੇਰੇ ਭੂਆ ਜੀ, ਮੇਰੇ ਵੱਡੇ ਭੂਆ ਜੀ ਐਂਡ ਫੁੱਫੜ ਜੀ my ਫੁੱਫੜ ਜੀ was a professor, not directly teaching Guruji, but he was a professor in Malerkotla Government College. ਤੇ ਭੂਆ ਜੀ ਫੁੱਫੜ ਜੀ ਮਲੇਰਕੋਟਲੇ ਹੀ ਰਹਿੰਦੇ ਹੁੰਦੇ ਸੀ ਤੇ ਗੁਰੂ ਜੀ ਡੁਗਰੀ ਤੋਂ ਉਦੋਂ ਮਲੇਰਕੋਟਲੇ ਪੜ੍ਹਨ ਜਾਂਦੇ ਸੀ ਤੇ ਕਦੇ-ਕਦੇ ਉਹਨਾਂ ਨੇ ਮੇਰੇ ਫੁੱਫੜ ਜੀ ਨੂੰ ਕਹਿਣਾ ਕਿ ਪ੍ਰੋਫੈਸਰ ਸਾਹਿਬ ਮੈਂ ਤੁਹਾਡੇ ਘਰੇ ਆ ਕੇ ਆਰਾਮ ਕਰ ਲਿਆ ਕਰਾਂ, which is a norm in North India, especially Punjab, ਕਿ summer afternoons ਸਾਰੀ ਉੱਥੇ ਆਰਾਮ ਕਰਦੇ ਨੇ or you take a nap। ਤਾਂ ਗੁਰੂ ਜੀ ਕਦੇ-ਕਦੇ ਘਰੇ ਆ ਜਾਂਦੇ ਸੀ। ਕਿਸੇ ਨੂੰ ਪਤਾ ਨਹੀਂ ਸੀਗਾ ਗੁਰੂ ਜੀ ਨੇ ਆਪਣਾ ਆਪ ਸਭ ਤੋਂ ਲੁਕੋਇਆ ਹੋਇਆ ਸੀ, ਔਰ ਸਪੈਸ਼ਲੀ ਉਸ ਟਾਈਮ ਤੱਕ ਗੁਰੂ ਜੀ ਨੇ ਆਪਣਾ ਕਿਸੇ ਨੂੰ ਵੀ ਪਤਾ ਨਹੀਂ ਸੀ ਚੱਲਣ ਦਿੱਤਾ। ਤਾਂ ਗੁਰੂ ਜੀ ਕਦੇ-ਕਦੇ ਘਰ ਆਉਂਦੇ ਸੀ ਤੇ there was a ਚੁਬਾਰਾ, one flight stairs up, ਤੇ ਕਦੇ-ਕਦੇ ਗੁਰੂ ਜੀ ਉੱਥੇ ਆਰਾਮ ਕਰਦੇ ਸੀ, ਆਉਂਦੇ ਸੀ ਕਿ only he knows what he used to do in that room। ਕਦੇ-ਕਦੇ ਉਹਨਾਂ ਨੇ ਭੂਆ ਜੀ ਤੋਂ ਚਾਹ ਮੰਗ ਲੈਣੀ, ਪਰ he would come and go। ਉਦੋਂ ਮੇਰੇ ਵੱਡੇ ਭੂਆ ਜੀ ਦਾ ਇੱਕੋ ਹੀ ਬੇਟਾ ਹੈ, he was 3.5 years old back then। ਤੇ ਉਹਨਾਂ ਨੂੰ ਉਦੋਂ ਸਕਿਨ ਦੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ। ਉਹਨਾਂ ਦੇ ਸਕਿਨ ਤੇ ਕਨਸਟੈਂਟਲੀ ਬੋਇਲਸ ਤੇ ਫੋੜੇ ਫਿੰਸੀਆਂ ਐਂਡ ਦੇ ਵੁੱਡ ooze with pus। ਇਟ ਵਾਸ ਅ ਲੋਟ ਆਫ ਪ੍ਰੋਬਲਮ ਤੇ ਉਹਨਾਂ ਨੇ ਕਾਫੀ ਇਲਾਜ ਕਰਵਾਇਆ ਸੀ। nobody ਉਹਨਾਂ ਦਾ ਟ੍ਰੀਟਮੈਂਟ ਨਹੀਂ ਸੀ ਹੋ ਰਿਹਾ, ਐਂਡ ਇਟ ਵਾਸ ਕੁਆਈਟ disturbing for the family, that's what I know, ਕਿਉਂਕਿ I was probably not even born then। ਤੇ ਇੱਕ ਦਿਨ ਗੁਰੂ ਜੀ ਜਿਵੇਂ ਇਹਨਾਂ ਦੀ ਇੱਛਾ, ਜਿਵੇਂ ਇਹਨਾਂ ਦੀ ਮਰਜ਼ੀ ਹੁੰਦੀ ਹੈ, ਕੋਈ ਟਾਈਮ ਘੜੀ ਵਕਤ ਇਹ ਜਿਹਾ ਆਉਂਦਾ ਹੈ। ਤੇ ਇੱਕ ਦਿਨ ਨੋਨੀ ਵੀਰ ਉੱਥੇ ਖੇਲ ਰਹੇ ਸੀ ਮੇਰੇ ਕਜ਼ਨ, ਤੇ ਗੁਰੂ ਜੀ ਨੇ ਮੇਰੇ ਭੂਆ ਜੀ ਨੂੰ ਪੁੱਛਿਆ ਕਿ ਭੈਣ ਜੀ ਕਹਿ ਕੇ ਐਡਰੈਸ ਕਰਦੇ ਸੀ ਭੂਆ ਜੀ ਨੂੰ। ਹੁਣ ਤੱਕ ਈਵਨ till ਭੂਆ ਜੀ took her last breath, ਗੁਰੂ ਜੀ ਉਹਨਾਂ ਨੂੰ ਹਮੇਸ਼ਾ ਭੈਣ ਜੀ ਹੀ ਕਹਿੰਦੇ ਸੀ। ਕਹਿੰਦੇ ਭੈਣ ਜੀ ਕੀ ਹੋਇਆ ਬੇਟੇ ਨੂੰ? ਤਾਂ ਭੂਆ ਜੀ ਨੇ ਦੱਸਿਆ ਕਿ ਉਹਨਾਂ ਦੀ ਸਕਿਨ ਦੀ ਪ੍ਰੋਬਲਮ ਹੈ। ਤਾਂ ਗੁਰੂ ਜੀ ਨੇ ਇੱਕ ਸਟੀਲ ਦਾ ਗਲਾਸ ਮੰਗਾਇਆ, ਕੁਛ ਉਹਨਾਂ ਨੇ ਪਾਠ ਕੀਤਾ ਐਂਡ ਦੈਨ ਹੀ ਸਪ੍ਰਿੰਕਲਡ ਦੈਟ ਵਾਟਰ ਮੇਰੇ ਕਜ਼ਨ ਦੇ ਹੱਥ ਤੇ ਉਹਨਾਂ ਨੇ ਛਿੱਟੇ ਜਿਹੇ ਪਾਏ, ਐਂਡ ਗੁਰੂ ਜੀ ਚਲੇ ਗਏ। ਉਸ ਤੋਂ ਬਾਅਦ ਮੇਰੇ ਕਜ਼ਨ ਨੂੰ ਉਹ ਪ੍ਰੋਬਲਮ, ਹੀ ਇਜ਼ ਕਲੋਜ਼ ਟੂ 50 ਨਾਓ, ਉਹਨਾਂ ਨੂੰ ਪ੍ਰੋਬਲਮ ਉਸ ਤੋਂ ਬਾਅਦ ਕਦੇ ਵੀ ਨਹੀਂ ਹੋਈ। ਸੰਗਤ ਜੀ ਉਸ ਟਾਈਮ ਤੇ ਕਿਸੇ ਨੇ ਰਿਅਲਾਈਜ਼ ਨਹੀਂ ਕੀਤਾ ਵੀ ਗੁਰੂ ਜੀ ਨੇ ਕੋਈ ਟ੍ਰੀਟਮੈਂਟ ਕਰਤਾ ਜਾਂ ਇਹ ਕਿਵੇਂ ਹੋ ਗਿਆ, ਉਹਨਾਂ ਨੇ ਗੱਲ ਸਮਝ ਹੀ ਨਹੀਂ ਆਉਣ ਦਿੱਤੀ। ਚਲੋ ਟਾਈਮ ਬੀਤਿਆ, ਗੁਰੂ ਜੀ ਆਪਣੀ ਗ੍ਰੈਜੂਏਸ਼ਨ ਕਰਕੇ ਮਲੇਰਕੋਟਲੇ ਤੋਂ ਚਲੇ ਗਏ। ਨਾ ਉਹਨਾਂ ਨੂੰ ਫੈਮਿਲੀ ਨੇ ਲੱਭਣ ਦੀ ਕੋਸ਼ਿਸ਼ ਕੀਤੀ, ਨਾ ਮੇਰੇ ਭੂਆ ਜੀ ਫੁੱਫੜ ਜੀ। ਇਨ ਦ ਮੀਨ ਟਾਈਮ ਦੇ ਮੂਵ ਟੂ ਪਟਿਆਲਾ, ਬਿਕਾਜ਼ ਅੰਕਲ ਦੀ ਟ੍ਰਾਂਸਫਰ ਗਵਰਨਮੈਂਟ ਕਾਲਜ ਪਟਿਆਲਾ ਚ ਹੋ ਗਈ। ਤੇ ਭੂਆ ਜੀ was also a professor, she also got transferred to Patiala।
ਬੜੀ ਫੌਂਡਲੀ ਉਹਨਾਂ ਨੂੰ ਮੈਂ ਯਾਦ ਕਰਦੇ ਸੁਣਿਆ, ਗੁਰੂ ਜੀ ਦੀਆਂ ਗੱਲਾਂ ਕਰਦੇ ਸੁਣਿਆ, ਇਨ ਜਸਟ ਟੂ ਅ ਪੁਆਇੰਟ ਕਿ ਵੀ ਪ੍ਰੋਫੈਸਰ ਸਾਹਿਬ ਦੇ ਇੱਕ ਸਟੂਡੈਂਟ ਹੁੰਦੇ ਸੀ, ਉਹਨਾਂ ਨੇ ਨੋਨੀ ਵੀਰ ਦਾ ਇਲਾਜ ਕੀਤਾ ਸੀ, ਹੁਣ ਪਤਾ ਨਹੀਂ ਕਿੱਥੇ ਨੇ। ਐਂਡ ਦੈਟਸ ਹਾਊ ਟਾਈਮ ਵੈਂਟ ਬਾਏ। ਐਂਡ 1995 ਅਸੀਂ ਵੀ ਵੱਡੇ ਹੋ ਗਏ, ਥਿੰਗਸ ਚੇਂਜਡ। ਮੇਰੇ ਭੂਆ ਜੀ, ਉਹਨਾਂ ਭੂਆ ਜੀ ਦੀ ਗੱਲ ਕਰ ਰਹੀ ਹਾਂ, ਮੇਰੇ ਭੂਆ ਜੀ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਰਹਿਣ ਲੱਗ ਪਈ। It was deteriorating every single day, and I used to see that myself. She was very fragile, very frail. ਕੋਈ ਉਹਨਾਂ ਦਾ ਕੋਈ ਡਾਇਗਨੋਸਿਸ ਨਹੀਂ ਸੀਗਾ, ਪਰ ਉਹਨਾਂ ਦੀ ਤਬੀਅਤ ਦਿਨੋਂ ਦਿਨ weight, she was losing weight every day, very depressed, very unhappy, because ਜਦੋਂ ਬੰਦੇ ਦੀ ਸਿਹਤ ਹੀ ਨਾ ਠੀਕ ਹੋਵੇ, ਤੁਸੀਂ ਕੀ, ਤੁਹਾਨੂੰ ਕੁਝ ਵੀ ਚੰਗਾ ਨਹੀਂ ਲੱਗਦਾ। And this was in 95. One day, ਮੇਰੇ ਜਿਹੜੇ ਛੋਟੇ ਭੂਆ ਜੀ ਨੇ, ਉਹਨਾਂ ਦੀ ਬਹੁਤ ਕਲੋਜ਼ ਫਰੈਂਡ ਹੈ, ਇੱਕ ਬੜੀ ਪੁਰਾਣੀ ਸੰਗਤ ਹੈ, ਗੁਰੂ ਜੀ ਉਹਨਾਂ ਨੂੰ ਪਿਆਰ ਨਾਲ SP ਆਂਟੀ ਕਹਿੰਦੇ ਸੀ। ਉਹ ਸਾਡੇ ਘਰ ਆਏ without knowing anything about my other ਭੂਆ ਜੀ's health। ਤਾਂ ਕਹਿੰਦੇ ਜਦੋਂ ਉਹਨਾਂ ਨੂੰ ਦੱਸਿਆ ਕਿ this is going on, ਵੀ ਸਿਹਤ ਦਾ ਇਸ਼ੂ ਚੱਲ ਰਿਹਾ, ਕਹਿੰਦੇ ਤੁਸੀਂ ਉਹ ਗੁਰੂ ਜੀ ਕੋਲ ਕਿਉਂ ਨਹੀਂ ਲੈ ਕੇ ਜਾਂਦੇ, ਉਹ ਤਾਂ ਬੜੀ ਦੁਨੀਆ ਦਾ ਇਲਾਜ ਕਰਦੇ ਨੇ, ਕਿਉਂਕਿ ਉਹਨਾਂ ਦੇ ਆਪਣਾ ਕੋਈ ਗਲੇ ਦਾ ਟ੍ਰੀਟਮੈਂਟ ਹੋਇਆ ਸੀ। ਤੇ ਉਸ ਟਾਈਮ ਤੇ ਭੂਆ ਜੀ ਮੇਰੀ ਗੱਲ ਕਰ ਰਹੇ ਸੀ, ਉਹਨਾਂ ਨੇ ਘਰ 'ਚ ਕੋਈ ਕਾਰਪੇਟ ਚੇਂਜ ਕਰਾਉਣੇ ਸੀ। ਕਹਿੰਦੇ ਭੋਲੀ, ਕਾਲੀਨ ਤਾਂ ਸਾਡੇ ਗੁਰੂ ਜੀ ਦੇ ਵਿਚਦੇ ਨੇ, ਐ ਲਾਲ ਲਾਲ ਕਾਲੀਨ ਹੁੰਦਾ, ਐ ਖੁਸ਼ਬੂਆਂ ਮਾਰਦੀਆਂ ਨੇ ਉੱਥੇ, ਤੇ ਬੜੀ ਦੁਨੀਆ ਦੇ ਇਲਾਜ ਹੁੰਦੇ ਨੇ, ਉੱਥੇ ਚੱਲੀਏ ਆਪਾਂ। ਤਾਂ ਸਾਰਿਆਂ ਨੇ ਬਿਲੋਂਗਿੰਗ ਟੂ ਸਿੱਖ ਫੈਮਿਲੀ, ਆਪਣੇ ਜੋ ਵੀ ਕੋਈ ਆਪਣੀ ਸੰਗਤ 'ਚ ਸਿੱਖ ਰਿਲੀਜਨ 'ਚ ਬੌਰਨ ਹੋਇਆ, ਸਿਵਾਏ ਗੁਰੂ ਗ੍ਰੰਥ ਸਾਹਿਬ ਤੋਂ ਆਪਾਂ ਨੂੰ ਸਿਖਾਇਆ ਜਾਂਦਾ ਹੈ ਕਿ ਕੋਈ ਗੁਰੂ ਨਹੀਂ, ਤੁਸੀਂ ਕਿਸੇ ਨੂੰ ਹੋਰ ਮੱਥਾ ਨਹੀਂ ਟੇਕ ਸਕਦੇ। ਸੋ ਇਟ ਵਾਸ ਵੈਰੀ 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 ਡਿਫਰੈਂਟ ਫॉर ਅਸ ਟੂ ਈਵਨ ਫੈਥਮ ਕਿ ਕਿਸੇ ਗੁਰੂ ਕੋਲ ਜਾਣਾ। ਪਰ ਭੂਆ ਜੀ ਦੀ ਸਿਹਤ ਇੰਨੀ ਖਰਾਬ ਸੀ ਕਿ ਤੁਹਾਨੂੰ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੁੰਦਾ ਹੈ। ਕਹਿੰਦੇ ਚੱਲ ਮੈਨੂੰ ਲੈ ਕੇ ਚੱਲ, ਵੀ ਮੇਰੀ ਤਾਂ ਬਹੁਤ ਬੁਰੀ ਹਾਲਤ ਹੈ ਜੇ ਉੱਥੇ ਇਲਾਜ ਹੁੰਦੇ ਨੇ। ਉਹਨਾਂ ਨੇ ਸੋਚਿਆ ਕਿ ਕੋਈ ਉਪਾਅ ਦੱਸ ਦੇਣਗੇ, ਕੋਈ ਟ੍ਰੀਟਮੈਂਟ ਦੇ ਦੇਣਗੇ, ਕੋਈ ਦਵਾਈ ਦੇ ਦੇਣਗੇ, ਵਿਦਆਊਟ ਨੋਇੰਗ ਹਾਊ ਦ ਲਾਈਫ ਇਜ਼ ਗੋਇੰਗ ਟੂ ਚੇਂਜ ਇਨ ਫਰੰਟ ਆਫ ਆਵਰ ਆਈਜ਼ ਨਾਓ। ਸੋ ਜੀ 31 ਜੁਲਾਈ 95, ਮੇਰੇ ਵੱਡੇ ਭੂਆ ਜੀ, ਛੋਟੇ ਭੂਆ ਜੀ, ਮਾਈ ਮਮ and myself, we had darshan of Guruji in this lifetime. मैं अपनी गल करूंगी, this was my first time having physical darshan of Guruji. I was 17 years old, Sangat ji. It would be a lie if I say कि मैनू उस मोमेंट ਦਾ ਕੁਝ ਵੀ ਯਾਦ ਨਹੀਂ ਕਿ ਮੈਨੂੰ ਕੋਈ ਰੱਬ ਦੇਖਿਆ ਜਾਂ ਕੁਝ, ਪਰ ਮੈਨੂੰ ਹਲੇ ਤੱਕ ਉਹ ਫੀਲਿੰਗ ਯਾਦ ਹੈ ਕਿ I was very happy, very joyful in my heart to have Guruji's darshan. Guruji ਨੇ ਰੈਡ ਪਿੰਕ ਜਾਂ ਚੋਲਾ ਪਾਇਆ ਹੋਇਆ ਸੀ, and he was sitting in ਜਲੰਧਰ ਮੰਦਿਰ। ਮੈਨੂੰ ਡਰ ਵੀ ਬਹੁਤ ਲੱਗਿਆ ਕਿਉਂਕਿ ਜੋ ਮੈਂ ਗੱਲਾਂ SP ਆਂਟੀ ਤੋਂ ਸੁਣੀਆਂ ਸੀ ਕਿ ਗੁਰੂ ਜੀ ਕਈ ਵਾਰੀ ਬੜਾ ਡਾਂਟ ਦਿੰਦੇ ਨੇ, ਕਈ ਵਾਰੀ ਦਰਬਾਰ ਚੋਂ ਕੱਢ ਵੀ ਦਿੰਦੇ ਨੇ। ਬੀਇੰਗ ਅ ਚਾਈਲਡ ਮੈਨੂੰ ਐਂ ਲੱਗ ਰਿਹਾ ਸੀ ਕਿ ਮੇਰੇ ਤੋਂ ਕੋਈ ਗਲਤੀ ਨਾ ਹੋ ਜੇ ਤੇ ਮੈਨੂੰ ਗੁਰੂ ਜੀ ਬਾਹਰ ਨਾ ਕੱਢ ਦੇਣ। ਪਰ ਇੰਨਾ ਸੰਗਤ ਜੀ, the first glance when you see Guruji or even see his roop for the first time, ਤੁਹਾਡੀ soul ਨੂੰ ਪਤਾ ਹੁੰਦਾ ਹੈ ਕਿ where it is now, what are your eyes looking at. Thank you Guruji for that beautiful day. ਇਸ ਜ਼ਿੰਦਗੀ 'ਚ ਮੇਰੇ ਉਹ ਆਇਆ ਕਿ ਮੈਂ ਤੁਹਾਡੇ ਦਰਸ਼ਨ ਕੀਤੇ। ਜਦੋਂ ਗੁਰੂ ਜੀ ਤਾਂ ਜਦੋਂ ਫੈਮਿਲੀ ਸਾਰੇ ਅਸੀਂ ਪਹੁੰਚੇ ਤਾਂ ਮੈਨੂੰ ਉਹ ਵੀ ਗੱਲ ਯਾਦ ਹੈ ਕਿ ਗੁਰੂ ਜੀ ਇੰਨੇ ਖੁਸ਼ ਹੋਏ ਸੀ ਸਾਰਿਆਂ ਨੂੰ, ਤੇ ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਸੀ ਆਪਣੀ ਖੁਸ਼ੀ ਦਿਖਾਉਣ ਦੀ ਜਾਂ ਕਿਸੇ ਨੂੰ ਵੀ ਕੁਝ ਵੀ ਐਡਰੈਸ ਕਰਨ ਦੀ। ਇਟ ਇਜ਼ ਹਿਜ਼ ਲਵ, ਇਟ ਇਜ਼ ਹਿਜ਼ ਮਰਸੀ ਕਿ ਉਹ ਆਪਣੀ ਸੰਗਤ ਨੂੰ ਇੰਨਾ ਵੈਲਕਮ ਔਰ ਇੰਨਾ ਲਵਡ ਫੀਲ ਕਰਾਉਂਦੇ ਨੇ।
ਤਾਂ ਗੁਰੂ ਜੀ ਨੇ ਭੂਆ ਜੀ ਨੂੰ ਕਿਹਾ ਕਿ ਭੈਣ ਜੀ ਤੁਸੀਂ ਮੈਨੂੰ ਲੱਭ ਲਿਆ। ਐਂਡ ਭੂਆ ਜੀ ਰਾਈਟ ਵੇ ਨਿਊ ਕਿ ਇਹ ਤਾਂ ਉਹੀ ਨੇ। ਮੱਥਾ ਟੇਕਿਆ, ਫਿਰ ਮੇਰੇ ਮਦਰ ਨੇ ਮੱਥਾ ਟੇਕਿਆ ਤਾਂ ਕਹਿੰਦੇ ਗੁਰੂ ਜੀ ਰਾਈਟ ਵੇ ਐਡਰੈਸ ਮਾਮਾ ਐਜ਼ ਮਾਮੀ। ਕਹਿੰਦੇ ਮਾਮੀ 3 ਸਿਸਟਰਸ, ਡੀਐਸਪੀ ਦੀ ਡਾਟਰ। ਕਿਸੇ ਨੇ ਨਾ ਗੁਰੂ ਜੀ ਨੇ ਕੋਈ ਇੰਟਰੋਡਕਸ਼ਨ ਦਿੱਤੀ ਸੀ, ਨਾ ਕੁਝ ਦੱਸਿਆ ਸੀ ਪਹਿਲਾਂ। ਸੋ ਹੀ ਰਾਈਟ ਵੇ ਸੈਡ ਆਲ ਆਫ ਦੈਟ। ਉਦੋਂ ਹੀ ਗੁਰੂ ਜੀ ਨੇ ਇੱਕ ਦੁਨਿਆਵੀ ਰਿਸ਼ਤੇ ਬਣਾ ਲਏ ਸਾਡੀ ਫੈਮਿਲੀ ਨਾਲ। ਮੇਬੀ ਇਟ ਵਾਸ ਜਸਟ ਅ ਟਰਮ ਆਫ ਇੰਡੀਅਰਮੈਂਟ ਕਿ ਸਾਡੀ ਫੈਮਿਲੀ ਨੂੰ ਕਲੋਜ਼ਨੈਸ ਵੀ। he does not need any one of us, we need him। ਉਹ ਜੋ ਵੀ ਕੁਝ ਆਪਾਂ ਨੂੰ ਦਿੰਦੇ ਨੇ, ਆਪਣੇ ਤੋਂ ਕਰਾਉਂਦੇ ਨੇ, ਆਪਾਂ ਨੂੰ ਕੁਝ ਕਹਿੰਦੇ ਨੇ, it is he does not need us। ਉਹ ਆਪਣੇ ਹੀ ਕਰਮ ਨੇ, ਆਪਣੇ ਲਈ ਹੈ ਉਹ। ਉਹਨਾਂ ਨੇ ਜੇ ਮਾਮਾ ਨੂੰ ਮਾਮੀ ਕਿਹਾ, ਮੇਰੇ ਛੋਟੇ ਭੂਆ ਜੀ ਨੂੰ ਮਾਸੀ ਕਿਹਾ, ਜਾਂ ਉਹਨਾਂ ਨੂੰ ਮੇਰੇ ਵੱਡੇ ਭੂਆ ਜੀ ਨੂੰ ਭੈਣ ਜੀ ਕਿਹਾ, ਜਾਂ ਮੈਨੂੰ ਡਾਕਟਰ ਸਾਹਿਬ ਕਿਹਾ ਗੁਰੂ ਜੀ ਨੇ, ਇਟ ਵਾਸ ਫॉर ਮੀ। ਮੇਰੇ ਕੋਈ ਕਰਮ, ਉਹਨਾਂ ਦੇ ਤਾਂ ਇੱਕ glance, his one look can change people's destinies। ਉਹਨਾਂ ਦੇ ਤਾਂ ਇਸ਼ਾਰੇ ਤੇ ਪੂਰੀ ਦੁਨੀਆ, ਪੂਰੀ ਕਾਇਨਾਤ ਚੱਲਦੀ ਹੈ। ਤੇ ਉਹ ਮੂੰਹ ਚੋਂ ਇਹ ਜਿਹੇ ਵਰਡਸ ਕੱਢਦੇ ਨੇ ਜੋ ਤੁਹਾਡੇ ਲਈ ਇੰਡੀਅਰਿੰਗ ਨੇ। ਸ਼ੁਕਰਾਨਾ ਮਹਾਰਾਜ, ਕਿ ਤੁਹਾਡਾ ਦੇਣ ਨਹੀਂ ਦੇ ਸਕਦੇ ਮਹਾਰਾਜ, ਬਹੁਤ ਸ਼ੁਕਰਾਨਾ। ਸੋ ਦਿਸ ਇਜ਼ ਹਾਊ ਮਾਈ ਜਰਨੀ ਸਟਾਰਟਡ ਵਿਦ ਗੁਰੂ ਜੀ ਇਨ ਦਿਸ ਲਾਈਫ ਟਾਈਮ। ਇੰਨਾ ਪਿਆਰ ਹੋ ਗਿਆ ਗੁਰੂ ਜੀ ਨਾਲ, ਇੰਨੀ ਖਿੱਚ ਹੁੰਦੀ ਸੀ। ਅਸੀਂ ਪਟਿਆਲੇ ਰਹਿੰਦੇ ਸੀ ਤੇ ਗੁਰੂ ਜੀ ਉਦੋਂ ਜਲੰਧਰ ਬੈਠਦੇ ਸੀ। ਮੋਸਟਲੀ ਸੰਡੇਜ਼ ਨੂੰ ਅਸੀਂ ਜਾਣਾ ਗੁਰੂ ਜੀ ਕੋਲ, ਕਿਉਂਕਿ ਮੇਰੇ ਵੱਡੇ ਭੂਆ ਜੀ ਦੀ ਛੁੱਟੀ ਹੁੰਦੀ ਸੀ। ਤੇ ਸੰਡੇ ਟੂ ਸੰਡੇ, most of the time it was every Sunday we used to go। or otherwise ਕਦੇ ਗੁਰੂ ਜੀ ਨੇ ਕਹਿ ਦੇਣਾ ਕਿ ਫਲਾਣੇ ਦਿਨ ਆਇਓ, ਫਲਾਣੇ ਦਿਨ ਆਇਓ। ਕਦੇ ਫੈਮਿਲੀ ਨੇ ਕਦੇ ਜਵਾਬ ਨਹੀਂ ਦਿੱਤਾ। ਇਨਫੈਕਟ ਖੁਸ਼ੀ ਹੁੰਦੀ ਸੀ ਕਿ ਗੁਰੂ ਜੀ ਨੇ ਬੁਲਾਇਆ, ਚਲੋ ਚੱਲੀਏ। ਔਰ ਗੁਰੂ ਜੀ ਨੂੰ ਨਾ ਅੱਛਾ ਲੱਗਦਾ ਹੁੰਦਾ ਸੀ ਕਿ ਪਰਿਵਾਰ ਇਕੱਠਾ ਹੋ ਕੇ ਆਵੇ। ਮੇਰੇ ਭੂਆ ਜੀ ਦੀ ਸਿਹਤ ਇੱਕਦਮ ਠੀਕ ਹੋਣੀ ਸ਼ੁਰੂ ਹੋ ਗਈ ਸੰਗਤ ਜੀ। ਹਰ ਵਾਰੀ ਜਦੋਂ ਜਾਣਾ ਗੁਰੂ ਜੀ ਨੇ ਕਹਿਣਾ ਭੈਣ ਜੀ ਅੱਜ ਜਾ ਕੇ ਆਪਣਾ weight ਚੈੱਕ ਕਰਿਓ, ਇੰਨਾ ਹੋਣਾ। ਐਂਡ ਬੀਇੰਗ ਨਾਈਵ, ਬੀਇੰਗ ਗੁਰੂ ਜੀ ਦੇ ਵੀ ਦਰਬਾਰ 'ਚ, ਉਹਨਾਂ ਦੀ ਦੁਨੀਆ 'ਚ, ਉਹਨਾਂ ਦੇ ਮੈਜਿਕ, ਉਹਨਾਂ ਦੇ ਬਲੈਸਿੰਗਸ ਨੂੰ ਸਮਝਣ ਦਾ ਵੀ ਇੱਕ ਪ੍ਰੋਸੈਸ ਹੈ। ਐਂਡ ਇਨ ਦੈਟ ਪ੍ਰੋਸੈਸ ਅਸੀਂ ਬਹੁਤ ਨਵੇਂ ਸੀ। ਸਾਨੂੰ ਇੰਨੀ ਖੁਸ਼ੀ ਹੁੰਦੀ ਸੀ, ਅੱਛਾ ਗੁਰੂ ਜੀ ਨੇ ਕਿਹਾ ਓਨਾ ਹੀ weight ਹੈ। ਅਸੀਂ ਵਾਪਸ ਜਾ ਕੇ ਗੁਰੂ ਜੀ, ਹਾਂਜੀ ਗੁਰੂ ਜੀ ਜਿੰਨਾ ਤੁਸੀਂ ਦੱਸਿਆ ਸੀ ਨਾ ਓਨਾ ਹੀ। ਬੜਾ ਗੁਰੂ ਜੀ ਨੇ ਵੀ ਸਾਡੇ ਲੈਵਲ ਤੇ ਆ ਕੇ ਉਸ ਗੱਲ ਨੂੰ ਉਵੇਂ ਹੀ ਇੰਜੋਏ ਕਰਨਾ। ਸੱਚ ਇਜ਼ ਆਰ ਲਾਰਡ। ਸਾਡੇ ਲੈਵਲ ਤੇ ਆ ਕੇ ਸਾਡੀਆਂ ਗੱਲਾਂ ਕਰਕੇ ਸਾਨੂੰ ਹੀ ਬਲੈਸ ਕਰਕੇ ਗਏ। ਤਾਂ ਭੂਆ ਜੀ ਦੀ ਹੌਲੀ ਹੌਲੀ ਇੰਨੀ ਸੋਹਣੀ ਸਿਹਤ ਹੋ ਗਈ ਭੂਆ ਜੀ ਦੀ। ਆਈ ਕੁਡ ਸੀ ਦੈਟ ਗਲੋ, ਉਹਨਾਂ ਦਾ weight gain, happiness, and she started enjoying life। and later ਗੁਰੂ ਜੀ ਨੇ ਆਪ ਹੀ ਦੱਸਿਆ ਕਿ it was ਸਕਿਨ ਕੈਂਸਰ ਜੋ ਭੂਆ ਜੀ ਦਾ ਉਹਨਾਂ ਨੇ ਠੀਕ ਕੀਤਾ। ਕਿਉਂਕਿ ਕਦੇ ਕਦੇ ਭੂਆ ਜੀ ਜਦੋਂ ਅਸੀਂ ਉੱਥੋਂ ਵਾਪਸ ਆਉਂਦੇ ਸੀ ਤਾਂ she would vomit a lot। ਕੋਈ ਸਮਝ ਨਹੀਂ ਸੀ ਆਉਂਦੀ। ਕਦੇ ਪੁੱਛਿਆ ਵੀ ਨਹੀਂ ਗੁਰੂ ਜੀ ਨੂੰ ਕਿ ਉਲਟੀ ਆਈ ਹੈ ਕੀ ਹੋਇਆ, ਨਥਿੰਗ। ਬਸ ਠੀਕ ਹੈ, ਜੋ ਹੋ ਗਿਆ ਠੀਕ ਹੈ, ਜੋ ਕਹਿਤਾ ਉਹਨਾਂ ਨੇ ਮੰਨ ਲਈ ਗੱਲ। ਦਿਸ ਇਜ਼ ਇੰਨਾ ਪਿਆਰ ਗੁਰੂ ਜੀ ਨਾਲ ਸੀ। ਉਹਦੇ ਜਦੋਂ ਭੂਆ ਜੀ ਠੀਕ ਹੋ ਗਏ, ਫਿਰ ਗੁਰੂ ਜੀ ਅਕਸਰ ਪਟਿਆਲੇ ਬਹੁਤ ਆਉਂਦੇ ਹੁੰਦੇ ਸੀ। ਉਹਨਾਂ ਦੀ ਬੜੀ ਪਿਆਰੀ ਸੰਗਤ, ਚਾਲੀਆ ਅੰਕਲ ਸੀ, ਹਰਪਾਲ ਟਿਵਾਣਾ ਅੰਕਲ ਸੀ, ਮਰਕਨ ਅੰਕਲ ਸੀ। ਉਹ ਗੁਰੂ ਜੀ ਉਹਨਾਂ ਦੇ ਘਰੇ ਬਹੁਤ ਜ਼ਿਆਦਾ ਅਕਸਰ ਆਉਂਦੇ ਹੁੰਦੇ ਸੀ। 31 ਦਸੰਬਰ 95 ਗੁਰੂ ਜੀ ਨੇ ਮਿਹਰ ਕੀਤੀ। ਅਚਾਨਕ ਗੁਰੂ ਜੀ ਨੇ ਕਿਹਾ, ਉਹਨਾਂ ਨੇ ਨਿਊ ਈਅਰ ਸੈਲੀਬ੍ਰੇਸ਼ਨ ਕਰਨੀ ਸੀਗੀ ਹਰਪਾਲ ਟਿਵਾਣਾ ਅੰਕਲਸ ਹਾਊਸ। ਤਾਂ ਗੁਰੂ ਜੀ ਨੇ ਅਚਾਨਕ ਕਿਹਾ ਕਿ ਚਹਿਲ ਸਾਹਿਬ ਦੇ ਘਰ ਚੱਲੀਏ। ਗੁਰੂ ਜੀ ਨੇ ਬ੍ਰਾਈਟ ਹੌਟ ਪਿੰਕ ਕਲਰ ਦਾ ਚੋਲਾ ਪਾਇਆ ਸੀ। ਐਂਡ ਗੁਰੂ ਜੀ ਆਪ ਘਰ ਆਏ।
ਹੁਣ ਸੋਚ ਕੇ ਲੱਗਦਾ ਸੰਗਤ ਜੀ ਵੀ ਕੋਈ ਕੋਈ ਕੀ ਗੱਲਾਂ ਸੀ, ਉਹ ਕਿਹੋ ਜਿਹਾ ਉਹ ਟਾਈਮ ਸੀ ਕਿ ਗੁਰੂ ਜੀ ਘਰ ਉਦੋਂ ਵੀ ਓਨੀ ਹੀ ਖੁਸ਼ੀ ਸੀ ਉਸ ਚੀਜ਼ ਦੀ। ਪਰ ਇਹ ਗੱਲ ਰਿਅਲਾਈਜ਼ ਨਹੀਂ ਅਸੀਂ ਕਿਸੇ ਨੇ ਵੀ ਕੀਤੀ ਕਿ ਉਹ ਸਮਾਂ ਸਾਡੇ ਤੋਂ ਖੁੰਝ ਜਾਏਗਾ ਜਾਂ ਇਟਸ ਨੈਵਰ ਗੋਇੰਗ ਟੂ ਕਮ ਬੈਕ। ਪਰ ਗੁਰੂ ਜੀ ਆਏ ਸੰਗਤ ਜੀ, ਜਦੋਂ ਗੁਰੂ ਜੀ ਸਾਡੇ ਪਟਿਆਲੇ ਘਰ ਆਏ, ਅਸੀਂ ਹਲੇ ਵੀ ਉਸੇ ਘਰ 'ਚ ਰਹਿੰਦੇ ਹਾਂ। ਗੁਰੂ ਜੀ went to each and every bedroom in our house। ਹਰ ਬੈਡਰੂਮ 'ਚ ਬੈਠੇ, ਕਦੇ ਕਿਤੇ ਬੈਠੇ, ਕਦੇ ਕਿਤੇ ਬੈਠੇ, as if ਉਹਨਾਂ ਦਾ ਆਪਣਾ ਘਰ ਹੁੰਦਾ। ਬਹੁਤ ਖੁਸ਼ ਗੁਰੂ ਜੀ, we took a few pictures and then he left। ਸਾਡੇ ਘਰ ਦੇ ਆਉਂਦੇ ਹੋਏ ਗੁਰੂ ਜੀ, ਮੇਰੇ ਭੂਆ ਜੀ, ਛੋਟੇ ਭੂਆ ਜੀ ਦਾ ਘਰ ਵੀ ਨਾਲ ਹੀ ਹੈ, ਸੋ he stopped by there as well। ਭੂਆ ਜੀ ਦੇ ਘਰ ਵੀ ਅੰਦਰ ਸਾਰਾ ਘਰ ਘੁੰਮ ਕੇ ਗਏ। ਤੇ there was a spot, ਜਿਵੇਂ ਹਰ ਫੈਮਿਲੀ ਦੇ, ਹਰ ਕਪਲ ਦੇ ਆਪਣੇ ਆਪਣੇ, you know, we have our own very personal things। ਤਾਂ ਗੁਰੂ ਜੀ ਜਗ੍ਹਾ ਤੇ ਖੜ ਕੇ ਕਹਿੰਦੇ, ਇੱਥੇ ਖੜ ਕੇ ਮਾਸੀ ਮਾਸੜ ਨੂੰ ਦਬਕਾ ਮਾਰਦੀ ਹੈ। ਐਂਡ ਵਿਚ ਵਾਸ ਟਰੂ। ਉਹ ਤਾਂ ਸਿਰਫ ਮੇਰੇ ਭੂਆ ਜੀ ਤੇ ਫੁੱਫੜ ਜੀ ਨੂੰ ਹੀ ਪਤਾ ਸੀ, ਬਟ ਯੂ نو ਗੁਰੂ ਜੀ kept a light hearted conversation going all the time, only if he wished। ਕਈ ਵਾਰੀ ਗੁਰੂ ਜੀ ਬਹੁਤ ਸੀਰੀਅਸ ਵੀ ਹੋ ਜਾਂਦੇ ਸੀ, ਔਰ ਉਦੋਂ ਡਰ ਵੀ ਲੱਗਦਾ ਸੀ, ਐਂ ਲੱਗਦਾ ਸੀ ਵੀ ਗੁਰੂ ਜੀ ਮਾਫ ਕਰ ਦੋ ਜੇ ਕੋਈ ਗਲਤੀ ਹੋ ਗਈ। ਪਰ that was 31st December, ਜੋ ਗੁਰੂ ਜੀ ਨੇ ਆਪਣੇ ਚਰਨ ਕਮਲ ਉਸ ਘਰ 'ਚ ਪਾਏ। ਸੰਗਤ ਜੀ ਹੁਣ ਵੀ ਆਪਣੇ ਘਰ 'ਚ ਪਟਿਆਲੇ ਜਦੋਂ ਸਤਸੰਗ ਹੁੰਦਾ ਹੈ, ਰੈਗੂਲਰ ਕਰਦੇ ਨੇ ਮਾਮਾ ਪਾਪਾ ਸਤਸੰਗ, ਤਾਂ ਉਹੀ ਚੇਅਰ ਗੁਰੂ ਜੀ ਦੀ, ਜਿੱਥੇ ਗੁਰੂ ਜੀ ਵਨ ਆਫ ਦਾ ਚੇਅਰਸ ਜਿੱਥੇ ਬੈਠੇ ਸੀ ਗੁਰੂ ਜੀ। ਪਹਿਲਾਂ ਤਾਂ ਅਸੀਂ ਜਗ੍ਹਾ ਵੀ ਉਸੇ ਤੇ ਕਰਦੇ ਸੀਗੇ, ਪਰ ਨਾਓ ਹੌਲੀ ਹੌਲੀ ਸੰਗਤ ਜਿਵੇਂ ਵੱਧ ਰਹੀ ਹੈ ਤਾਂ ਮਾਮਾ ਹੈਜ਼ ਚੇਂਜ ਦ ਸਪੌਟ। ਪਰ ਕਿਉਂਕਿ ਗੁਰੂ ਜੀ ਤਾਂ ਬਹੁਤ ਥਾਵਾਂ ਤੇ ਬੈਠੇ ਸੀ ਘਰ 'ਚ, ਐਂਡ ਹੀ ਹੈਜ਼ ਕਮ ਮਲਟੀਪਲ ਟਾਈਮਸ ਆਫਟਰ ਦੈਟ, ਪਰ ਮੈਂ ਪਹਿਲੀ ਵਾਰ ਦੀ ਗੱਲ ਕਰਦੀ। ਸੋ ਸੰਗਤ ਜੀ, ਆਪਾਂ ਨੂੰ ਇਹ ਲੱਗਦਾ ਕਿ ਹਾਂਜੀ ਗੁਰੂ ਜੀ ਨਿਊ ਈਅਰ ਤੇ ਘਰੇ ਆਏ, ਉਹਨਾਂ ਦੀ ਕੋਈ ਗੱਲ, ਉਹਨਾਂ ਦਾ ਕੋਈ ਐਕਸ਼ਨ, ਉਹਨਾਂ ਦੀ ਕੋਈ ਵੀ ਚੀਜ਼ is not ਐਵੇਂ। It is meant to bless us। And came January, ਮੇਰੇ ਮਾਮਾ ਨੂੰ 96, ਮਾਮਾ ਨੂੰ ਬਹੁਤ ਬੁਰਾ ਅਟੈਕ ਹੋਇਆ ਰਿਊਮੇਟੋਇਡ ਆਰਥਰਾਈਟਿਸ ਦਾ। ਡਾਇਗਨੋਸ ਹੁੰਦੇ ਥੋੜੇ ਮਹੀਨੇ, ਥੋੜਾ ਟਾਈਮ ਲੱਗ ਜਾਂਦਾ ਹੈ, ਪਰ ਮਾਮਾ started with an attack of pain। Suddenly she was not able to move। ਇੰਨੀ ਬੁਰੀ ਹਾਲਤ ਹੋ ਗਈ ਸੀ ਮਮ ਦੀ ਕਿ ਮਾਮਾ ਨੂੰ ਇੰਜੈਕਸ਼ਨ ਲਾਉਣਾ ਪੈਂਦਾ ਸੀ just for her to be able to go to the bathroom, or even ਪਾਸਾ ਲੈਣ ਲਈ ਵੀ ਉਹਨਾਂ ਨੂੰ ਟੀਕੇ ਲੱਗਦੇ ਸੀਗੇ। ਐਂਡ ਉਦੋਂ ਤੱਕ ਗੁਰੂ ਜੀ ਨਾਲ ਤਾਂ ਫਿਰ ਹਰ ਗੱਲ ਸਾਂਝੀ ਹੋਣੀ ਸ਼ੁਰੂ ਹੋ ਗਈ ਸੀ। ਤਾਂ ਮੇਰੇ ਵੱਡੇ ਭੂਆ ਜੀ ਨੇ ਗੁਰੂ ਜੀ ਨਾਲ ਗੱਲ ਕੀਤੀ ਕਿ ਮਾਮੀ ਦਾ ਇਹ ਹਾਲ ਹੈ। ਗੁਰੂ ਜੀ ਦਾ ਇੱਕ ਬਹੁਤ ਪਿਆਰਾ ਜੈਸਚਰ ਮਾਮਾ ਲਈ ਹੁੰਦਾ ਹੈ ਹਮੇਸ਼ਾ। He used his left hand and then, you know, waving it in the air, he said, ਕੁਛ ਨਹੀਂ ਹੋਇਆ, ਮਾਮੀ ਨੂੰ ਮੇਰੇ ਕੋਲ ਲੈ ਕੇ ਆਇਓ। ਹਾਏ ਜਦੋਂ ਸੁਣੇ ਵੀ ਗੁਰੂ ਜੀ ਨੇ ਮਾਮਾ ਨੂੰ ਜਲੰਧਰ ਬੁਲਾਇਆ, ਮਾਮਾ ਤੋਂ ਤਾਂ ਪਾਸਾ ਨਹੀਂ ਲਿਆ ਜਾਂਦਾ, ਉੱਠ ਕੇ ਕਿਵੇਂ ਜਾਣਗੇ 3 ਘੰਟੇ ਦੀ, you know, I'm talking about 90s, 3 ਘੰਟੇ ਲੱਗਦੇ ਸੀ ਉਦੋਂ ਪਟਿਆਲਾ ਟੂ ਜਲੰਧਰ, ਕਿਵੇਂ ਜਾਣਗੇ। ਪਰ ਗੁਰੂ ਜੀ ਨੇ ਤਾਂ ਹੁਕਮ ਕਰਨਾ ਤੇ ਪੂਰੀ, ਮੈਂ ਕਹਿੰਦੀ ਹਾਂ ਯੂਨੀਵਰਸ ਹਿਲ ਜਾਂਦਾ ਹੈ, ਬੰਦੇ ਨੇ ਤਾਂ ਉੱਠ ਕੇ ਸਿਰਫ ਕਾਰ 'ਚ ਬੈਠਣਾ। ਐਂਡ ਮਾਮਾ ਵਾਜ਼ ਏਬਲ ਟੂ ਗੈਟ ਅਪ, get in the car and drive to ਜਲੰਧਰ। ਔਰ ਉੱਥੇ ਮੋਸਟਲੀ ਆਪਾਂ ਨੂੰ ਸੰਗਤ ਨੂੰ ਹੁਣ ਪਤਾ ਹੈ ਕਿ ਗੁਰੂ ਜੀ ਦੇ ਉੱਥੇ ਇੱਕ ਆਪਰੇਸ਼ਨ ਰੂਮ ਹੁੰਦਾ ਸੀ। ਸੋ ਗੁਰੂ ਜੀ ਨੇ ਪਾਨ ਦੇ ਪੱਤੇ ਮੰਗਾਏ, ਉੱਥੇ ਮਾਮਾ ਨੂੰ ਲਟਾਇਆ, ਐਂਡ ਮਾਮਾ slept for a very long time, but she thought she slept for a few minutes, but she slept for a very long time। ਉਸ ਤੋਂ ਬਾਅਦ ਗੁਰੂ ਜੀ ਨੇ ਮਾਮਾ ਨੂੰ ਮਿਸ਼ਰੀ ਨਹੀਂ, ਆਪਣੀ ਪੰਜੀਰੀ ਦਾ ਪ੍ਰਸ਼ਾਦ, ਬਹੁਤ ਜ਼ਿਆਦਾ ਪੰਜੀਰੀ ਦਾ ਪ੍ਰਸ਼ਾਦ ਮਾਮਾ ਨੂੰ ਖਵਾਇਆ।
And when Mama came back home, she was 80% fine. ਉਹਨਾਂ ਦੇ completely pain ਜਾ ਚੁੱਕੀ ਸੀ body ਚੋਂ, but the pain still stayed in her smaller joints of hands and feet. And over the period of next 2-3 months, ਉਹ pains ਵੀ ਖਤਮ ਹੋ ਗਈਆਂ। ਪਰ ਗੁਰੂ ਜੀ ਨੇ ਕਿਹਾ ਕਿ ਆਉਂਦੇ ਰਿਹਾ ਕਰੋ। So she kept going every Sunday। ਔਰ ਇੱਕ ਦਿਨ ਗੁਰੂ ਜੀ ਨੇ ਕਿਸੇ ਦੇ ਵਿਆਹ ਤੇ ਜਾਣਾ ਸੀ ਐਂਡ ਮਾਮਾ ਨੂੰ ਆਪਣੀ ਕਾਰ 'ਚ ਬਿਠਾਇਆ ਤੇ ਸ਼ਕਰਕੰਦੀ ਜੀ ਚਾਟ ਖਵਾਈ। ਉਸ ਤੋਂ ਬਾਅਦ ਮਾਮਾ ਦੀਆਂ ਸਾਰੀਆਂ ਪੇਨਸ ਗਾਇਬ ਹੋ ਗਈਆਂ। ਐਂਡ ਸੰਗਤ ਜੀ, we all know there is no treatment for rheumatoid arthritis, and Mama is completely cured of it. Even today, she is close to 70। ਵੈਸੇ ਨਾਰਮਲੀ ਤੁਹਾਡੇ ਗੋਡੇ ਗਿੱਟੇ ਦੁਖਣ ਲੱਗ ਪੈਂਦੇ ਨੇ, ਮਾਮਾ ਦੇ ਤਾਂ ਉਹ ਵੀ ਨਹੀਂ ਦੁਖਦੇ। ਸ਼ੁਕਰਾਨਾ ਗੁਰੂ ਜੀ, ਬੇਅੰਤ ਸ਼ੁਕਰਾਨਾ। ਕਈ ਵਾਰੀ ਇਕੱਠੇ ਬੈਠ ਕੇ ਜਦੋਂ ਆਪਾਂ ਗੁਰੂ ਜੀ ਦਾ ਸਤਸੰਗ ਕਰਦੇ ਹਾਂ, ਹੁਣ ਤਾਂ ਹੋਰ ਕੋਈ ਗੱਲ ਹੀ ਨਹੀਂ ਹੁੰਦੀ ਕਰਨ ਵਾਲੀ, ਗੁਰੂ ਜੀ ਦੇ ਹੀ ਸਤਸੰਗ ਕਰੀਦੇ ਨੇ। ਵੀ ਜੇ ਉਹ ਨਾ ਹੋਇਆ ਹੁੰਦਾ ਗੁਰੂ ਜੀ ਉਦੋਂ ਨਾ ਮਿਹਰ ਕਰਦੇ, ਕੀ ਕਿੰਨੀ ਡਿਬਿਲਿਟੇਟਿੰਗ ਲਾਈਫ ਹੋਣੀ ਸੀ। ਰਿਊਮੇਟੋਇਡ ਆਰਥਰਾਈਟਿਸ ਦਵਾਈਆਂ ਹੀ ਤੁਸੀਂ ਖਾ ਸਕਦੇ ਹੋ, ਓਨਲੀ ਸਿੰਪਟੋਮੈਟਿਕ ਰਿਲੀਫਸ, ਤੁਸੀਂ ਇਹਦਾ ਕੋਈ ਇਲਾਜ ਨਹੀਂ। ਮਿਹਰ ਕੀਤੀ ਗੁਰੂ ਜੀ ਨੇ, ਸ਼ੁਕਰਾਨਾ ਗੁਰੂ ਜੀ। ਤੁਸੀਂ ਸਾਡੇ ਮਾੜੇ ਕਰਮਾਂ ਨੂੰ ਭੁੱਲ ਕੇ ਮਾਮਾ ਨੂੰ ਇੰਨੀ ਗੰਦੀ ਬਿਮਾਰੀ ਤੋਂ ਦੂਰ ਕੀਤਾ। ਐਂਡ ਇਨ ਦ ਮੀਨ ਟਾਈਮ ਫਿਰ ਗੁਰੂ ਜੀ ਪੰਚਕੂਲੇ, ਚੰਡੀਗੜ੍ਹ, ਉੱਥੇ ਆ ਗਏ, ਫਿਰ ਦਿੱਲੀ ਚਲੇ ਗਏ। ਪਰ ਡਿਸਟੈਂਸ ਨੈਵਰ ਮੈਟਰਡ। ਗੁਰੂ ਜੀ ਜਦੋਂ ਜਿੱਥੇ ਬੁਲਾਉਂਦੇ ਸੀ ਅਸੀਂ ਸਾਰੇ ਉੱਥੇ ਪਹੁੰਚ ਜਾਂਦੇ ਸੀ। ਕਿਸੇ ਵਿਆਹ ਤੇ ਬੁਲਾਉਣਾ, ਕਿਤੇ ਵੀ ਬੁਲਾਉਣਾ ਗੁਰੂ ਜੀ ਨੇ। ਗੁਰੂ ਜੀ ਦੀ ਨਾ ਇੱਕ ਮੈਨੂੰ ਗੁਰੂ ਜੀ ਦੀ ਇੱਕ ਚੀਜ਼ ਸੀ ਕਿ ਹਰ ਸੰਗਤ ਨੂੰ ਫੀਲ ਹੁੰਦਾ ਸੀ ਕਿ ਗੁਰੂ ਜੀ ਸਾਨੂੰ ਬਹੁਤ ਪਿਆਰ ਕਰਦੇ ਨੇ, ਗੁਰੂ ਜੀ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਕਰਦੇ ਨੇ। And that's God's way of making each and every one of us loved, not just human beings. I think it happens to ਕੁਦਰਤ ਦੇ ਨਜ਼ਾਰਿਆਂ ਜਿੰਨੀਆਂ ਚੀਜ਼ਾਂ ਨੇ, ਹਰ ਚੀਜ਼ ਇਹ ਫੀਲ ਕਰਦੀ ਹੈ ਕਿ ਰੱਬ ਮੈਨੂੰ ਸਭ ਤੋਂ ਜ਼ਿਆਦਾ ਪਿਆਰ ਕਰਦਾ। ਤਾਂ ਜਦੋਂ ਗੁਰੂ ਜੀ ਨੂੰ ਮੱਥਾ ਟੇਕਣਾ ਛੁੱਟੀ ਲੈਣ ਵਾਸਤੇ, ਤਾਂ ਗੁਰੂ ਜੀ ਨੇ ਇਹ ਗੱਲ ਜ਼ਰੂਰ ਪੁੱਛਣੀ, ਫੇਰ ਕਦੋਂ ਆਉਂਗੇ? ਤੇ ਜਵਾਬ ਇੱਕੋ ਹੀ ਹੁੰਦਾ ਸੀ, ਗੁਰੂ ਜੀ ਕਦੋਂ ਆਈਏ? ਭੈਣ ਗੁਰੂ ਜੀ ਨੇ ਕਹਿਣਾ ਫਲਾਣੇ ਦਿਨ ਆਇਓ, ਫਲਾਣੇ ਦਿਨ ਆਇਓ, ਹਫ਼ਤਾ ਛੱਡ ਕੇ ਆ ਜਾਓ, 2 ਦਿਨ ਬਾਅਦ ਆ ਜਾਓ। ਕਈ ਵਾਰੀ ਕਹਿੰਦੇ ਸੀ ਕੱਲ ਨੂੰ ਹੀ ਆ ਜਾਓ, ਕਈ ਵਾਰੀ ਕਹਿੰਦੇ ਸੀ ਇੱਥੇ ਹੀ ਰਹਿ ਜਾਓ। ਸੋ ਉਹਨਾਂ ਦੀ ਮਰਜ਼ੀ ਹੁੰਦੀ ਸੀ ਕਿ what is next। ਪਰ ਇਹ ਸਾਰੀ ਚੀਜ਼ ਦਾ ਇੱਕ ਮੈਨੂੰ ਜੋ ਗੱਲ ਸਮਝ ਆਈ ਹੈ ਕਿ ਗੁਰੂ ਜੀ ਕੋਲ ਆਉਂਦੇ ਰਹੋ। ਕਾਂਸਟੈਂਟ ਗੇੜਾ ਰੱਖਣਾ ਗੁਰੂ ਜੀ ਨੂੰ, ਗੁਰੂ ਜੀ ਕੋਲ ਬਹੁਤ ਜ਼ਰੂਰੀ ਹੈ। You have to get that flow of blessings going. It is for yourself. He doesn't need the peed in his mandir or in his satsangs. It is for us. ਔਖੇ ਹੋ ਰਹੇ ਹੋ, ਸੌਖੇ ਹੋ ਰਹੇ, it is ਆਪਣੇ ਲਈ ਹੈ, ਉਹਨਾਂ ਲਈ ਕੁਝ ਵੀ ਨਹੀਂ ਹੈ। He doesn't need it। ਤਾਂ ਮਾਮਾ ਦੀ ਅਗਰ ਮੈਂ ਸਿਹਤ ਦਾ ਸਤਸੰਗ ਅੱਗੇ ਕੰਟੀਨਿਊ ਕਰਦੀ ਹਾਂ ਕਿ ਉਦੋਂ ਮਾਮਾ ਉਸ ਚੀਜ਼ ਚੋਂ ਨਿਕਲੇ। And then she had an attack of ਉਹਨਾਂ ਦੇ ਲੰਗਸ 'ਚ ਪਾਣੀ ਪੈ ਗਿਆ ਅਚਾਨਕ in the year 2005। ਬੁਖਾਰ ਚੜਨ ਲੱਗ ਪਿਆ ਤੇ ਬਹੁਤ ਜ਼ਿਆਦਾ ਸਾਹ ਦੀ ਪ੍ਰੋਬਲਮ ਹੋ ਗਈ। It took very long time। ਪਹਿਲਾਂ ਤਾਂ ਲੱਗਿਆ ਨਾਰਮਲ ਬੁਖਾਰ ਹੈ, ਨਿਮੋਨੀਆ, this that। tuberculosis ਦਾ ਇਲਾਜ ਕਰਦੇ ਰਹੇ, but nothing was working and her condition was not getting better। ਤੇ ਗੁਰੂ ਜੀ ਨਾਲ ਗੱਲ ਕੀਤੀ, ਗੁਰੂ ਜੀ ਉਦੋਂ ਤੱਕ ਦਿੱਲੀ ਸੀਗੇ। ਮਾਮਾ ਦੀ ਤਬੀਅਤ ਕਾਫੀ ਜ਼ਿਆਦਾ ਉਦੋਂ ਖਰਾਬ ਹੋ ਚੁੱਕੀ ਸੀ ਤੇ ਮਾਮਾ was admitted in Heart and Lung Institute of Delhi। ਤੇ ਡਾਕਟਰ ਨੇ ਉਦੋਂ ਤੱਕ 2 diagnoses ਕਹੇ ਸੀਗੇ ਮੇਰੇ ਬ੍ਰਦਰ ਨੂੰ। I was already married at that time। ਮੈਂ ਉਦੋਂ ਅਮਰੀਕਾ ਆ ਚੁੱਕੀ ਸੀ ਕਿ either it is sarcoidosis of lungs, which is kind of an easier poison to swallow,
can be debilitating for longer time, but it is a lifetime thing to deal with. Or the other was even the scariest, ki non-Hodgkin's hai. Or in case if it is non-Hodgkin's lymphoma, then mama has life of only 1 month. Oh my God, Guruji, Sangat ji, ਜਦੋਂ ਇਹ ਗੱਲ ਤੁਸੀਂ ਫੋਨ ਤੇ ਸੁਣਦੇ ਹੋ, I was not able to travel back during that time. ਮੇਰੀ ਉਦੋਂ immigration issues ਚੱਲਦੇ ਸੀ. It was very, very, very devastating ਕਿ what is next? ਗੁਰੂ ਜੀ ਨੂੰ ਅਰਦਾਸ ਕੀਤੀ, ਮੈਂ ਇੱਥੋਂ ਬੈਠ ਕੇ ਹੀ ਕਰ ਸਕਦੀ ਸੀ। ਉਧਰੋਂ ਵੱਡੇ ਭੂਆ ਜੀ ਨੇ ਜਾ ਕੇ ਜਦੋਂ ਗੱਲ ਕੀਤੀ ਗੁਰੂ ਜੀ ਨਾਲ ਕਿ ਮਾਮੀ ਦਾ ਇਹ ਹਾਲ ਹੈ, and Guruji did the same action, Sangat ji, with his left hand and um, a wave in the air with his hand कि कुछ नहीं होया मामी ਨੂੰ। And Guruji ਨੇ ਥੋੜੇ ਕੋਈ ਉਪਾਅ ਦੱਸੇ, ਕੁਛ something little things to do, ਮੈਨੂੰ ਨਹੀਂ ਪਤਾ, ਮੈਨੂੰ ਯਾਦ ਵੀ ਨਹੀਂ ਆ ਕੀ ਚੀਜ਼ਾਂ ਸੀ। And mama got discharged from Heart and Lung Institute and the diagnosis was sarcoidosis of lungs. ਉਹਦੇ ਵਿੱਚ ਸੀ ਕਿ mama will have to take steroids for a few years and it will subside on its own. This was November. In December, Guruji came, mama discharge ho ke Patiale aa gayi. Te Guruji came to Dugri for his niece's wedding, 28th December 2005 or 6, I don't exactly remember, Sangat ji. But Guruji came and Guruji ਨੇ specially message ਭੇਜਿਆ ਕਿ ਮਾਮੀ ਮੈਨੂੰ ਵਿਆਹ ਤੇ ਆ ਕੇ ਮਿਲੇ। ਓਹੋ ਸੰਗਤ ਜੀ, ਇੱਕ ਤਾਂ ਇੰਨੀ ਠੰਡ, ਉੱਤੋਂ ਦੀ ਮਾਮਾ ਨੂੰ ਲੰਗਸ ਦੀ ਪ੍ਰੋਬਲਮ, ਐਂਡ ਇੰਨੀ ਠੰਡ 'ਚ ਬੰਦੇ ਨੂੰ ਵੈਸੇ ਹੀ ਆਪਾਂ ਬਾਹਰ ਨਿਕਲਦੇ ਡਰਦੇ ਆ, ਤੇ ਉੱਤੋਂ ਦੀ ਲੰਗਸ ਦਾ ਇਸ਼ੂ ਇੰਨਾ ਹੋ ਕੇ ਹਟਿਆ, ਪਾਣੀ ਤੁਹਾਡੇ ਅੰਦਰੋਂ 5 ਲੀਟਰ ਪਾਣੀ ਕੱਢਿਆ ਸੀ ਮਾਮਾ ਦੇ ਅੰਦਰੋਂ। ਪਰ ਗੁਰੂ ਜੀ ਨੇ ਕਿਹਾ ਸੀ ਤੇ ਜਾਣਾ ਤਾਂ ਸੀ। ਤਾਂ ਵਿਆਹ 'ਚ ਗੁਰੂ ਜੀ ਨੇ, ਮਾਮਾ ਨੇ ਜਦੋਂ ਗੁਰੂ ਜੀ ਨੂੰ ਮੱਥਾ ਟੇਕਿਆ, ਉਦੋਂ ਗੁਰੂ ਮਹਾਰਾਜ ਨੇ ਬਚਨ ਕੀਤੇ ਆਪਣੇ ਕਿ ਪਟਾਕਾ ਪੈ ਜਾਣਾ ਸੀ ਮਾਮੀ, ਜਾ ਐਸ਼ ਕਰ, ਨਿਊ ਲਾਈਫ। ਸ਼ੁਕਰਾਨਾ ਗੁਰੂ ਜੀ, ਸ਼ੁਕਰਾਨਾ, ਬੇਅੰਤ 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 ਸ਼ੁਕਰਾਨਾ। ਇੰਨੀ ਵੱਡੀ ਬਿਮਾਰੀ 'ਚੋਂ ਕੱਢਣ ਦਾ, ਜ਼ਿੰਦਗੀ ਬਖਸ਼ਣ ਦਾ। ਇਹ ਕੋਈ ਛੋਟੀਆਂ ਗੱਲਾਂ ਨਹੀਂ ਸੰਗਤ ਜੀ। ਹੁਣ ਆਪਾਂ ਨਾ ਸਿਰਫ ਇੱਕ ਬੋਲ ਕੇ ਗੱਲ, ਮੈਂ ਸ਼ੁਰੂ ਕੀਤਾ ਸਤਸੰਗ ਤੇ ਖਤਮ ਕਰ ਦੂੰਗੀ ਵੀ ਹਾਂਜੀ ਗੁਰੂ ਜੀ ਨੇ ਨਵੀਂ ਜ਼ਿੰਦਗੀ ਬਖਸ਼ੀ ਮੇਰੇ ਮੌਮ ਨੂੰ। ਇਹ ਕੋਈ ਛੋਟੀ ਗੱਲ ਹੈ? ਬਹੁਤ ਬਹੁਤ ਇਹ ਗੱਲਾਂ ਚਿਤਾਰਨੀਆਂ ਬਹੁਤ ਜ਼ਰੂਰੀ ਨੇ ਸੰਗਤ ਜੀ, ਕਿ ਆਪਾਂ ਕਿਹਦੀ ਸ਼ਰਨ 'ਚ ਬੈਠੇ ਆ, ਆਪਾਂ ਨੂੰ ਕਿਹਦੀ ਪ੍ਰੋਟੈਕਸ਼ਨ ਹੈ, and what he expects from us and what he can do for us. Thank you, Guruji. Thank you so much. Thank you. Shukrana is the only word we know, and we should say it more and more often. Jinna ਕਹਿ ਦਈਏ ਓਨਾ ਘੱਟ ਹੈ। So ਸੰਗਤ ਜੀ, ਮਾਮਾ ਹੌਲੀ ਹੌਲੀ ਉਸ ਚੀਜ਼ 'ਚੋਂ ਠੀਕ ਹੋ ਗਏ। ਮਾਮਾ had steroids for 3 years. ਉਸ ਟਾਈਮ ਮਾਮਾ ਨੂੰ ਕੋਈ ਜੋ ਸਾਈਡ ਇਫੈਕਟ ਸਟੀਰੋਇਡਸ ਦੇ ਹੁੰਦੇ ਨੇ, ਕੁਛ ਨਹੀਂ, everything was fine and she started actually enjoying her new life, ਜਿਵੇਂ ਕੋਈ ਬੰਦਾ ਨਹੀਂ, more confidence. And ਉਸ ਤੋਂ ਬਾਅਦ ਮਾਮਾ grandma ਬਣੇ, ਮੇਰੇ ਦੋਨੋਂ ਬੱਚੇ ਉਸ ਤੋਂ ਬਾਅਦ born ਹੋਏ, and such a doting ਨਾਨੀ she is. ਦੋਵੇਂ ਬੱਚੇ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ। Thank you ਗੁਰੂ ਜੀ, thank you. ਹਿਊਮਨ ਫਾਰਮ 'ਚ ਦੁਨੀਆ ਤੇ ਆਏ ਆ ਗੁਰੂ ਜੀ, ਤੁਸੀਂ ਮਿਹਰ ਕੀਤੀ ਹੈ ਤਾਂ ਅਸੀਂ ਸਾਰਾ ਕੁਝ ਇੰਜੋਏ ਕਰ ਸਕਦੇ ਹਾਂ। ਪਰ ਮਾਮਾ ਐਂਡ ਗੁਰੂ ਜੀ ਨੇ ਇੱਕ ਗੱਲ ਕਹੀ ਸੀ ਉਦੋਂ ਮਾਮਾ ਨੂੰ, ਜਦੋਂ ਆਹ ਪਟਾਕਾ ਪੈਣ ਵਾਲੀ ਗੱਲ ਕੀਤੀ ਵੀ ਨਿਊ ਲਾਈਫ, ਤੇ ਉਦੋਂ ਹੀ ਕਿਹਾ ਸੀ ਗੁਰੂ ਜੀ ਨੇ, ਸੈਰ ਕਰਿਆ ਕਰ। ਐਂਡ ਮਾਮਾ ਨੇ ਉਦੋਂ ਬਸ ਉਸ ਤੋਂ ਬਾਅਦ ਸੈਰ ਕਦੀ ਵੀ ਨਹੀਂ ਛੱਡੀ, ਐਂਡ whatever she has to walk every day.
So Mama had a relapse again of sarcoidosis. This time her skin was affected in 2019. Rashy, blotchy skin hogi, and kind of ਜਦੋਂ ਡਾਕਟਰਸ ਨੂੰ ਦਿਖਾਇਆ ਤੇ ਉਹਨਾਂ ਨੇ ਲੰਗਸ ਦੇ ਐਕਸ-ਰੇ ਵੀ ਦੁਬਾਰਾ ਲਏ ਤਾਂ there was patches of ਕਿਉਂਕਿ ਮਾਮਾ ਦੇ ਲੰਗਸ ਹਜੇ 1/4 ਕੰਮ ਨਹੀਂ ਕਰਦੇ but the way she is living they all get surprised ki these x-rays and this person the way her activity level is it's a ਉਹਨਾਂ ਦੇ ਲੰਗਸ ਦੁਬਾਰਾ ਪੈਚਸ ਆਏ ਤਾਂ ਮਾਮਾ ਨੂੰ 1 ਮਹੀਨਾ ਫੇਰ ਸਟੀਰੋਇਡਸ ਖਾਣੇ ਪਏ and then she went back for her checkup to the doctor again ਤਾਂ ਡਾਕਟਰ ਨੇ ਸੇਮ ਗੱਲ ਕਹੀ ਆਂਟੀ ਤੁਸੀਂ ਬਿਲਕੁਲ ਠੀਕ ਹੋ ਤੁਸੀਂ ਬਸ ਸੈਰ ਕਰਿਆ ਕਰੋ ਕੈਨ ਯੂ ਬਲੀਵ ਇਟ ਸੰਗਤ ਜੀ ਵੀ ਇਲਾਜ ਸਿਰਫ ਸੈਰ ਕਰਨਾ ਹੁੰਦਾ ਕੋਈ ਐਡੀਆਂ ਵੱਡੀਆਂ ਬਿਮਾਰੀਆਂ but that's how Guruji is his prescription is forever lately she had I would say ਪਿਛਲੇ ਅਕਤੂਬਰ ਨਵੰਬਰ ਦੀ ਗੱਲ ਹੈ ਮਾਮਾ ਦੀ ਤਬੀਅਤ ਫੇਰ ਬਹੁਤ ਜ਼ਿਆਦਾ ਖਰਾਬ ਹੋਈ and this time it was her stomach constant diarrhea ਮਾਮਾ ਨੂੰ 10-11 ਵਾਰੀ you have to use the bathroom in a day ਔਰ ਹੁਣ ਥੋੜੀ old age ਵੀ ਹੋ ਗਈ ਹੈ ਮਾਮਾ ਦੀ ਬਹੁਤ ਜ਼ਿਆਦਾ ਬੁਰੀ ਹਾਲਤ ਸੀ ਬਹੁਤ ਜ਼ਿਆਦਾ ਬੁਰੀ ਹਾਲਤ ਸੀ ਮੈਂ ਬਹੁਤ ਚੜ੍ਹਦੀ ਕਲਾ ਮਾਮਾ ਨੂੰ ਬਖਸ਼ੀ ਹੈ ਗੁਰੂ ਜੀ ਨੇ ਪਰ she was not feeling good ਘਬਰਾ ਜਾਂਦੇ ਆ ਸੰਗਤ ਜੀ ਜਦੋਂ ਪ੍ਰੋਬਲਮ ਪੈਂਦੀ ਹੈ ਨਾ ਉਦੋਂ ਇਹ ਨਹੀਂ ਹੁੰਦਾ ਕਿ ਵੀ ਮੈਂ ਮੰਗਣਾ ਜਾਂ ਨਹੀਂ ਮੰਗਣਾ ਤੁਹਾਡਾ ਤੁਸੀਂ ਰੱਬ ਤੋਂ ਮੰਗ ਬੈਠਦੇ ਹੋ ਗੁਰੂ ਜੀ ਨੇ ਫੇਰ ਮਿਹਰ ਕੀਤੀ ਮਾਮਾ ਦੀ ਸਾਰੀ ਐਂਡੋਸਕੋਪੀ ਜੋ ਵੀ ਕੋਈ ਡਾਇਗਨੋਸਿਸ ਲਈ colonoscopy ਸਭ ਕੁਝ ਹੋਇਆ and everything was pointing towards something I don't even want to say the name but again she's perfectly fine ਕੁਝ ਵੀ ਨਹੀਂ ਨਿਕਲਿਆ ਥੈਂਕ ਯੂ ਗੁਰੂ ਜੀ ਤੁਹਾਡਾ ਲੰਗਰ ਤੁਹਾਡੀ ਸਤਸੰਗ ਸਾਡੀਆਂ ਤਾਂ ਇਹੀ ਦਵਾਈਆਂ ਨੇ ਔਰ ਇਹੀ ਰਹਿਣ ਇਸ ਤੋਂ ਬਿਨਾ ਸਾਨੂੰ ਕੋਈ ਦਵਾਈ ਚਾਹੀਦੀ ਵੀ ਨਹੀਂ Guruji's blessings are not just for this lifetime or just not for that one time. Guruji's blessings are for lifetime and beyond. Beyond ਦਾ ਮੈਨੂੰ ਨਹੀਂ ਪਤਾ ਨਾ ਕਿਸੇ ਨੂੰ ਸਮਝ ਹੈ ਪਰ ਗੁਰੂ ਜੀ ਦੇ ਮੂੰਹ ਤੋਂ ਇਹ ਗੱਲ ਸੁਣੀ ਹੈ ਤਾਂ ਮੈਂ ਤਾਂ I'm conveying it ਕਿ ਮੈਂ ਖੁਦ ਸੁਣਿਆ ਗੁਰੂ ਜੀ ਨੂੰ ਇਹ ਕਹਿੰਦੇ ਹੋਏ ਕਿ ਅੱਗੇ ਫਿਰ ਮੈਂ ਹੀ ਲੈਣ ਆਉਂਗਾ ਤੁਹਾਨੂੰ ਮੈਂ ਤੁਹਾਨੂੰ ਉਧਰਲੀ ਸਾਈਡ ਤੇ ਮਿਲੂੰਗਾ ਹਾਊ ਬਿਊਟੀਫੁਲ ਇਜ਼ ਦੈਟ ਕਿ ਆਪਾਂ ਇਹ ਜਿਹਾ ਰੱਬ ਆਪਣਾ ਇਹ ਜਿਹਾ ਬਿਲਵਡ ਇਹ ਜਿਹਾ ਗੁਰੂ ਹੈ ਜਿਹਨੂੰ not just this lifetime this love is going to go beyond and maybe we are carrying it from many lifetimes also thank you Guruji but it is our duty ਕਿ ਉਹਨਾਂ ਨੇ ਜੋ ਕਿਹਾ ਹੈ ਉਹਦੇ ਤੇ ਚੱਲੀਏ ਕੋਸ਼ਿਸ਼ ਕਰੀਏ ਆਪਣੇ ਆਪ ਨੂੰ ਠੀਕ ਕਰਨ ਦੀ ਆਪਣੇ ਆਪ ਨੂੰ ਗੁਰੂ ਜੀ ਕਹਿੰਦੇ ਸੀ ਬੰਦਾ ਬਣੋ ਆਪਣੇ ਆਪ ਨੂੰ ਬੰਦਾ ਬਣਾਉਣ ਦੀ ਕੋਸ਼ਿਸ਼ ਕਰੀਏ ਸੰਗਤ ਜੀ ਫੇਰ ਮੈਂ ਆਪਣੀ ਤਾਂ ਮੈਨੂੰ ਗੁਰੂ ਜੀ ਡਾਕਟਰ ਸਾਹਿਬ ਕਹਿੰਦੇ ਸੀ ਹੁਣ ਵੀ ਕਦੇ ਡ੍ਰੀਮ ਚ ਆਉਣ ਤਾਂ ਮੈਨੂੰ ਹਮੇਸ਼ਾ ਡਾਕਟਰ ਸਾਹਿਬ ਹੀ ਕਹਿੰਦੇ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਮੇਰੀ ਕੋਈ ਔਕਾਤ ਨਹੀਂ ਹੈ ਮੈਂ ਕੁਛ ਜ਼ੀਰੋ ਪਰ ਗੁਰੂ ਜੀ ਨੇ ਕਿਹਾ ਤਾਂ ਮੈਨੂੰ ਬੜੀ ਖੁਸ਼ੀ ਬਹੁਤ ਮਾਣ ਫੀਲ ਹੁੰਦਾ ਮੈਨੂੰ ਇਸ ਗੱਲ ਦਾ ਕਿ ਗੁਰੂ ਜੀ ਨੇ ਮੈਨੂੰ ਇਹ ਗੱਲ ਕਹੀ ਬਹੁਤ ਖੁਸ਼ੀ ਹੁੰਦੀ ਹੈ ਮੈਨੂੰ So only there tak I finished my BDS from Faridkot in 99. Guruji di badi ਜਿਵੇਂ ਮੈਂ ਕਿਹਾ ਕਿ ਗੁਰੂ ਜੀ always kept the light hearted conversation going ਤਾਂ ਉਹਨਾਂ ਨੇ ਜਦੋਂ ਮੱਥਾ ਟੇਕਣਾ ਸਪੈਸ਼ਲੀ ਜਿਹੜੀ ਯੰਗ ਸੰਗਤ ਸੀ ਉਦੋਂ
ਗੁਰੂ ਜੀ ਨੂੰ ਬਹੁਤ ਸ਼ੌਂਕ ਸੀਗਾ ਕਿ ਯੰਗ ਬੱਚਿਆਂ ਦੇ ਕੋਈ ਨਾ ਕੋਈ ਰਿਸ਼ਤਾ, ਇਹਦਾ ਹੁਣ ਵਿਆਹ ਕਰ ਦੋ, ਇਹਦਾ ਛੇਤੀ ਕਰ ਦੋ, ਆ ਮੁੰਡਾ ਦੇਖ ਲਓ, ਆ ਫੈਮਿਲੀ ਦੇਖ ਲਓ। ਇੱਕ ਵਾਰੀ ਕਹਿਣਾ ਕਿ ਇਹਨਾਂ ਨੂੰ ਮਿਲ ਲਓ, ਫਿਰ ਅਗਲੀ ਵਾਰੀ ਕਹਿਣਾ ਨਹੀਂ ਨਹੀਂ ਨਹੀਂ, ਉਹ ਨਹੀਂ ਠੀਕ ਆਪਣੇ ਲਈ। ਦਿਸ ਕੈਪਟ ਔਨ ਗੋਇੰਗ। ਬਟ ਉਦੋਂ ਮੈਂ ਫਰੀਦਕੋਟ ਜਦੋਂ ਗ੍ਰੈਜੂਏਸ਼ਨ ਕੀਤੀ, ਮਾਈ ਹਸਬੈਂਡ ਵਾਜ਼ ਮਾਈ ਕਲਾਸਮੇਟ, ਤੇ ਗੁਰੂ ਜੀ ਨਾਲ ਮਾਮਾ ਪਾਪਾ ਤੋਂ, ਆਈ ਐਮ ਟਾਕਿੰਗ ਅਬਾਊਟ ਦੋਜ਼ ਟਾਈਮਸ ਜਦੋਂ when you have your own liking and you have to tell your parents, it was kind of very hard thing. ਤੇ ਮੈਂ ਆਪਣੇ ਪੇਰੈਂਟਸ ਨਾਲ ਗੱਲ ਕੀਤੀ ਐਂਡ ਜਵਾਬ ਮੇਰੇ ਦੋਵੇਂ ਪੇਰੈਂਟਸ ਦਾ ਇੱਕੋ ਸੀ, ਗੁਰੂ ਜੀ ਨਾਲ ਗੱਲ ਕਰ ਲੈ, ਹਾਂ ਕਰ ਦੇਣਗੇ ਤਾਂ ਠੀਕ ਹੈ। ਗੁਰੂ ਜੀ ਨੇ ਮੇਰੇ ਹਸਬੈਂਡ ਦੀ ਪਿਕਚਰ ਦੇਖੀ ਤੇ ਕੁਛ ਨਹੀਂ ਬੋਲੇ, ਕਹਿੰਦੇ ਮੁੰਡਾ ਬਹੁਤ ਚੰਗਾ ਹੈ, ਚੱਕਰਾਂ 'ਚ ਪੈ ਜਾਊਂਗੀ। ਐਂਡ ਦੈਨ ਹੀ ਲੁਕਡ ਐਟ ਮੀ ਐਂਡ ਹੀ ਸੈਡ, ਦੇਖੋ ਪਾਠ ਕਰਨ ਦਾ ਟਾਈਮ ਨਹੀਂ ਹੋਣਾ। ਉਹਨਾਂ ਦੀ ਕੋਈ ਗੱਲ ਕਹੀ ਹੋਈ ਕਿਵੇਂ ਝੂਠ, ਕਿਵੇਂ ਗਲਤ ਹੋ ਹੀ ਨਹੀਂ ਸਕਦੀ। ਪਰ ਗੁਰੂ ਜੀ ਨੇ ਕੁਛ ਨਹੀਂ ਕਿਹਾ ਵੀ ਵਿਆਹ ਕਰ ਦੋ ਜਾਂ ਨਾ ਕਰ ਦੋ। ਸੋ ਉਸ ਤੋਂ ਬਾਅਦ ਕਿਸੇ ਨੇ ਪੁੱਛਿਆ ਵੀ ਨਹੀਂ, ਬਟ ਵੀ ਕੈਪਟ ਉਹੀ ਜੋ ਰੂਟੀਨ ਸੀ ਕਿ ਗੁਰੂ ਜੀ ਕੋਲ ਜਦੋਂ ਬੁਲਾਉਂਦੇ ਸੀ ਚਲੇ ਜਾਂਦੇ ਸੀ। ਆਫਟਰ ਫਿਊ ਮੰਥਸ ਗੁਰੂ ਜੀ ਨੇ ਆਪ ਹੀ ਕਿਹਾ ਕਿ ਚਹਿਲ ਸਾਹਿਬ, ਬੇਟੀ ਦਾ ਵਿਆਹ ਕਰਿਆਓ, ਬਾਹਰ ਜਾ ਕੇ ਕਰਿਆਓ। ਐਂਡ ਦੈਨ ਪਾਪਾ ਨੇ ਪੁੱਛਿਆ ਕਿ ਗੁਰੂ ਜੀ ਕਦੋਂ, ਤਾਂ ਗੁਰੂ ਜੀ ਨੇ ਕਿਹਾ, ਆਈ ਡੋਂਟ ਨੋ ਕਿ ਗੁਰੂ ਜੀ ਨੇ ਕਿਉਂ ਦੋ ਡੇਟਸ ਦਿੱਤੀਆਂ। ਕਹਿੰਦੇ 2 ਨਵੰਬਰ ਨੂੰ ਕਰਿਆਓ ਜਾਂ ਫਿਰ 7 ਦਸੰਬਰ ਨੂੰ ਕਰ ਲਓ। ਦੋ ਡੇਟਸ ਦਿੱਤੀਆਂ ਐਂਡ ਦਿਸ ਵਾਸ ਆਲਰੇਡੀ ਸੈਪਟੈਂਬਰ, ਜਦੋਂ ਗੁਰੂ ਜੀ ਨੇ ਨਵੰਬਰ ਤੇ ਦਸੰਬਰ ਦੀਆਂ। ਨਵੰਬਰ ਵਾਸ ਟੂ ਕਲੋਜ਼ ਟੂ ਅਰੇਂਜ ਐਨੀਥਿੰਗ ਫਰੋਮ ਇੰਡੀਆ ਇਨ US, ਕਿਉਂਕਿ ਗੁਰੂ ਜੀ ਨੇ ਕਿਹਾ ਸੀ ਉੱਥੇ ਜਾ ਕੇ ਕਰਿਓ। ਸੋ date was finalized for December 7th. ਕਿਉਂਕਿ ਗੁਰੂ ਜੀ ਨੇ 2 ਨਵੰਬਰ ਡੇਟ ਕਹੀ ਸੀਗੀ, ਤਾਂ ਮੇਰੇ ਮਨ 'ਚ ਬਹੁਤ ਸੀਗਾ ਕਿ ਗੁਰੂ ਜੀ ਕਿ ਇਟ ਮੀਨ ਸਮਥਿੰਗ, ਇਟ ਹੈਜ਼ ਟੂ ਮੀਨ ਸਮਥਿੰਗ ਕਿ ਗੁਰੂ ਜੀ ਨੇ ਕਹੀ ਹੈ। ਤਾਂ ਕਿਉਂਕਿ ਪ੍ਰੀ ਵੈਡਿੰਗ ਫੰਕਸ਼ਨਸ ਕੁਛ ਘਰੇ ਵੀ ਕਰਨੇ ਸੀਗੇ, ਤਾਂ ਉਦੋਂ ਆਪਣੇ ਨਾਰਮਲੀ ਵਿਆਹ ਤੋਂ ਪਹਿਲਾਂ ਆਪਾਂ ਘਰੇ ਅਖੰਡ ਪਾਠ ਕਰਾਉਂਦੇ ਹਾਂ ਗੁਰੂ ਗ੍ਰੰਥ ਸਾਹਿਬ ਦਾ। ਤਾਂ ਉਹ ਕਰਾਇਆ ਜਦੋਂ, ਤਾਂ ਉਹਦੀ ਡੇਟ ਫਿਰ 2 ਨਵੰਬਰ ਨੂੰ ਸਵੇਰੇ ਉਹਦਾ ਭੋਗ ਪਿਆ। ਤਾਂ ਮੈਂ ਉਦੋਂ ਪਾਪਾ ਨੂੰ ਪਹਿਲਾਂ ਕਿਹਾ ਸੀ ਕਿ ਇੱਕ, so there was a pre-wedding party arranged on 2 November just because Guruji had given that particular date. ਪਰ ਮੇਰੇ ਮਨ 'ਚ ਇਹ ਸੀ ਕਿ ਇਹ ਹੋ ਸਕਦਾ ਵੀ ਗੁਰੂ ਜੀ ਆ ਜਾਣ ਦਿੱਲੀ ਤੋਂ ਪਟਿਆਲੇ ਇੱਕ ਮੇਰੇ ਕਰਕੇ। ਇਟ ਵਾਸ ਜਸਟ ਅ ਵਿਸ਼, ਸਮਾਲ ਵਿਸ਼। ਮੈਂ ਤਾਂ ਗੁਰੂ ਜੀ ਨੂੰ ਕੁਝ ਕਹਿ ਵੀ ਨਹੀਂ ਸੀ ਸਕਦੀ, ਨਾ ਮੇਰੇ 'ਚ ਇੰਨੀ ਹਿੰਮਤ ਸੀ ਕਿ ਮੈਂ ਗੱਲ ਕਰ ਸਕਾਂ। ਗੁਰੂ ਜੀ ਬੁਲਾਉਂਦੇ ਸੀ ਤਾਂ ਬੰਦਾ ਡਰ ਜਾਂਦਾ ਸੀ ਵੱਧ ਤੋਂ ਵੱਧ, ਕਿ ਤੁਸੀਂ ਹਾਂਜੀ ਨਾ ਜੀ, ਗੱਲ ਕਦੇ ਕੋਈ ਸਮਝ ਆ ਗਈ, ਕਦੇ ਨਹੀਂ ਸਮਝ ਆਈ, ਡਰ ਲੱਗਦਾ ਹੁੰਦਾ ਸੀ ਗੁਰੂ ਜੀ ਤੋਂ। ਪਰ ਕੋਲੋਂ ਹਿੱਲਣ ਨੂੰ ਵੀ ਜੀ ਨਹੀਂ ਸੀ ਕਰਦਾ ਹੁੰਦਾ। ਸੋ ਮੈਂ ਪਾਪਾ ਨੂੰ ਕਿਹਾ ਕਿ ਤੁਸੀਂ ਪੁੱਛੋਗੇ ਪਾਪਾ ਅਗਰ ਗੁਰੂ ਜੀ ਆ ਸਕਣ ਪਾਰਟੀ ਤੇ। ਐਂਡ ਗੁਰੂ ਜੀ ਵੈਰੀ ਹੈਪੀਲੀ ਸੈਡ ਯੈਸ, ਹਾਂ ਹਾਂ ਮੈਂ ਆਊਂਗਾ, ਸੰਗਤ ਵੀ ਆਊਗੀ। ਗੁਰੂ ਜੀ ਨੇ ਆਪ ਆਪਣੇ ਹੱਥਾਂ ਨਾਲ ਕਾਰਡਸ ਡਿਸਟ੍ਰੀਬਿਊਟ ਕੀਤੇ ਫॉर दैट ਪਾਰਟੀ, ਐਂਡ ਗੁਰੂ ਜੀ came with ਸੰਗਤ on 2 November to Patiala with 400-500 ਸੰਗਤ। ਹੁਣ ਵੀ ਵੀਡੀਓਜ਼ ਜਦੋਂ ਦੇਖਦੇ ਹਾਂ ਬਹੁਤ ਖੁਸ਼ੀ ਹੁੰਦੀ ਹੈ ਸੰਗਤ ਜੀ। ਮੈਂ ਮੈਂ ਸਿਰਫ ਆਪਣੀ ਗੱਲ ਕਰ ਰਹੀ ਹਾਂ, ਆਪਣੇ ਦਿਲ ਦੀ ਗੱਲ ਦੱਸ ਰਹੀ ਹਾਂ ਕਿ ਜਦੋਂ ਗੁਰੂ ਜੀ ਆਏ ਮੈਨੂੰ ਲੱਗਿਆ ਮੇਰੀ ਮੇਰੀ ਤਾਂ ਬਰਾਤ ਆ ਗਈ। it was the occasion was so joyous, such an happy occasion. ਅਸੀਂ ਤਾਂ ਸਾਰੀ ਪਾਰਟੀ ਭੁੱਲ ਭੱਲ ਕੇ ਗੁਰੂ ਜੀ ਦੇ ਕੋਲ ਹੀ ਬੈਠੇ ਰਹੇ। ਗੁਰੂ ਜੀ stayed till 3 o'clock 3 AM in the party. ਕਾਮੇਡੀ ਸ਼ੋਅ ਚੱਲ ਰਿਹਾ ਸੀ, ਸੰਗਤ ਨੇ ਬਹੁਤ ਡਾਂਸ ਕੀਤਾ। ਤੁਹਾਨੂੰ ਨਾ ਵਿਦ ਟਾਈਮ ਗੱਲਾਂ ਭੁੱਲ ਜਾਂਦੀਆਂ ਨੇ, ਪਰ ਜਦੋਂ ਤੁਸੀਂ ਵੀਡੀਓਜ਼ ਵਗੈਰਾ ਦੇਖਦੇ ਹੋ ਬੜੀ ਬਹੁਤ ਬਹੁਤ ਅੱਛਾ ਲੱਗਦਾ। ਥੈਂਕ ਯੂ ਗੁਰੂ ਜੀ, ਥੈਂਕ ਯੂ ਸੋ ਮਚ। ਫਿਰ ਉੱਥੋਂ
US ਆਉਣ ਦਾ ਟਾਈਮ ਆਇਆ, December 7th was the wedding date, and ਹਫਤਾ ਪਹਿਲਾਂ ਸੀ 29th November is the 2000 is the last time ਮੈਂ ਗੁਰੂ ਜੀ ਨੂੰ physical form 'ਚ ਮੱਥਾ ਟੇਕਿਆ, and Guruji was wearing a green and golden chola. Green, bright green ਸੀ, ਉਹਦੇ ਉੱਪਰ golden scroll ਸੀਗੇ। ਔਰ ਗੁਰੂ ਜੀ ਛੁੱਟੀ ਨਾ ਦੇਣ, ਗੁਰੂ ਜੀ ਛੁੱਟੀ ਤੋਂ ਬਿਨਾਂ ਤੁਸੀਂ ਉੱਥੋਂ ਉੱਠ ਨਹੀਂ ਸਕਦੇ। ਐਂਡ ਫੈਮਿਲੀ ਦੀ ਉਹੀ ਰੂਟੀਨ ਸੀ ਵੀ ਆਉਣਾ ਜਾਣਾ, ਸਪੈਸ਼ਲੀ ਜੇ ਵੈਡਿੰਗ ਲਈ ਫਲਾਈਟ ਲੈਣੀ ਹੈ ਤਾਂ ਫਿਰ ਗੁਰੂ ਜੀ ਕੋਲ ਅਸੀਂ ਸਾਰੇ ਜਣੇ ਬੈਠੇ ਸੀਗੇ। ਗੁਰੂ ਜੀ ਛੁੱਟੀ ਨਾ ਦੇਣ, ਫਲਾਈਟ ਦਾ ਟਾਈਮ ਹੋ ਰਿਹਾ ਸੀ, 2-3 ਵਾਰੀ ਪਾਪਾ ਨੇ ਵੀ ਪੁੱਛ ਲਿਆ, ਨਹੀਂ ਬੈਠੋ ਨਹੀਂ ਬੈਠੋ, ਗੁਰੂ ਜੀ ਐਂ ਕਰੀ ਜਾਣ, ਬੈਠੋ ਚਾਹ ਪੀਓ। ਫਾਈਨਲੀ ਫਿਰ ਜਦੋਂ ਪਾਪਾ ਨੇ ਫਿਰ ਇੱਕ ਵਾਰੀ ਕਿਹਾ ਕਿ ਗੁਰੂ ਜੀ ਫਲਾਈਟ ਦਾ ਟਾਈਮ ਹੋ ਰਿਹਾ, ਤਾਂ ਗੁਰੂ ਜੀ ਨੇ ਮੇਰੇ ਵੱਲ ਦੇਖ ਕੇ ਇੱਕਦਮ ਕਿਹਾ, ਜਾਣਾ। ਮੈਂ ਕੀ ਕਹਿਣਾ ਸੀ, ਮੈਂ ਆਈ ਸਟਿਲ ਰਿਮੈਂਬਰ, ਮੈਂ ਸਿਰਫ ਸਿਰ ਨੀਚੇ ਕਰ ਲਿਆ ਕਿ ਮੈਂ ਕੀ ਜਵਾਬ ਦਿਆਂ ਗੁਰੂ ਜੀ। ਐਂਡ ਸਡਨਲੀ ਗੁਰੂ ਜੀ ਸਟੂਡ ਅਪ ਫਰਮ ਹਿਸ ਚੇਅਰ ਕਿ ਚਲੋ ਫਿਰ ਛੁੱਟੀ। ਜਦੋਂ ਮੱਥਾ ਟੇਕਿਆ, ਜਦੋਂ ਮੈਂ ਮੱਥਾ ਟੇਕਿਆ ਤਾਂ ਗੁਰੂ ਜੀ ਨੇ ਮੈਨੂੰ ਇੰਨੀ ਘੁੱਟ ਕੇ ਜੱਫੀ ਪਾਈ ਸੰਗਤ ਜੀ। I was engulfed in that fragrance, in his love. Thank you, Guruji. And then after the hug, he looked at me into my eyes and used his right index finger. कि कदे किसी चीज तो घबराना नहीं, मैं हमेशा तेरे नाल। गुरु जी ने मैंने क्या अपने सर्टिफिकेट संभाल के रखे। संगत जी, एंड दिस इज नॉट कि मैं आज सत्संग शेयर कर रही हूं तां मेरा गला भरिया आया। every time I think of that moment, his love, his gesture, so much love for a small devotee of his, मेरे वर्गियां करोड़ा ने गुरु जी, for him to say that and hug me and tell me all of that, ਜਿਵੇਂ ਹੁੰਦਾ ਨਹੀਂ ਕਿ ਤੁਹਾਡੀ ਲਾਈਫ ਦਾ ਸਭ ਤੋਂ ਪ੍ਰੈਸ਼ੀਅਸ ਮੂਮੈਂਟ ਬਣ ਗਿਆ ਮੇਰਾ ਤਾਂ। And that whatever Guruji said, ਉਹ ਸਿਰਫ ਮੇਰੇ ਲਈ ਨਹੀਂ ਹੈ, ਉਹ ਸਾਰੀ ਸੰਗਤ ਲਈ ਹੈ ਕਿ ਮੈਂ ਹਮੇਸ਼ਾ ਤੇਰੇ ਨਾਲ ਹਾਂ। ਐਂਡ ਉਹ ਹਮੇਸ਼ਾ ਹਰ ਇੱਕ ਸੰਗਤ ਦੇ ਨਾਲ ਨੇ। We have to just realize it. ਔਰ ਰਿਅਲਾਈਜ਼ੇਸ਼ਨ ਵੀ ਉਹਨਾਂ ਦੀ ਮਿਹਰ ਨਾਲ ਹੀ ਆਉਂਦੀ ਹੈ ਸੰਗਤ ਜੀ। Sometimes we forget. ਕਈ ਵਾਰੀ ਆਪਾਂ ਇੰਨੇ ਆਪਣੀ ਪ੍ਰੋਬਲਮ 'ਚ ਲੋਸਟ ਹੋ ਜਾਂਦੇ ਆ, we forget who is with us. ਗੁਰੂ ਮਹਾਰਾਜ ਹਮੇਸ਼ਾ ਇਹ ਗੱਲ ਸਾਨੂੰ ਚਿਤਾਰ ਕੇ ਰੱਖਿਓ ਕਿ ਤੁਸੀਂ ਸਾਡੇ ਨਾਲ ਹੋ, ਫਿਰ ਕੋਈ ਪ੍ਰੋਬਲਮ ਹੀ ਨਹੀਂ ਲੱਗਦੀ। ਸੋ ਸੰਗਤ ਜੀ, ਮੈਂ ਗੁਰੂ ਜੀ ਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗੀ ਸੰਗਤ ਜੀ, ਅਰਾਊਂਡ that time 29th 30th November, ਜਦੋਂ ਵੀ ਮੈਂ ਤੁਹਾਨੂੰ ਇਸੇ ਸਾਲ ਦੀ ਗੱਲ ਦੱਸਦੀ ਹਾਂ ਕਿਉਂਕਿ ਮੇਰੇ ਲਈ ਉਹ ਇੰਨਾ ਸਪੈਸ਼ਲ ਡੇ ਹੈ। that morning 30th ਨੂੰ ਅਸੀਂ ਇਸ ਵਾਰੀ ਸਤਸੰਗ ਤੇ ਜਾਣਾ ਸੀ ਸ਼ਾਮ ਨੂੰ। ਤਾਂ ਮੈਂ ਸਵੇਰੇ ਜਦੋਂ ਗੁਰੂ ਜੀ ਨੂੰ ਜੋਤ ਲਾਈ ਸਵੇਰੇ, ਮੈਂ ਕਿਹਾ ਗੁਰੂ ਜੀ ਮੈਨੂੰ ਤਾਂ ਯਾਦ ਹੈ, ਤੁਹਾਨੂੰ ਯਾਦ ਹੈ ਕਿ this is the last day ਮੈਂ ਤੁਹਾਨੂੰ ਮੱਥਾ ਟੇਕਿਆ ਸੀ। ਐਂਡ ਦੈਨ ਮੈਂ ਹੀ ਗੁਰੂ ਜੀ ਨੂੰ ਯਾਦ ਕਰਾ ਰਹੀ ਹਾਂ ਕਿ ਗੁਰੂ ਜੀ ਤੁਸੀਂ ਆਹ ਝੋਲਾ ਪਾਇਆ ਸੀ, ਮੈਂ ਇਹ ਪਾਇਆ ਸੀ। ਕਿੰਨੀਆਂ ਬਚਕਾਨੀਆਂ ਗੱਲਾਂ ਨੇ ਸੰਗਤ ਜੀ, ਪਰ ਦਿਸ ਇਜ਼ ਅਸ ਹਿਊਮਨਸ। ਅਸੀਂ ਇਹਨਾਂ ਗੱਲਾਂ ਨਾਲ ਹੀ ਅਸੀਂ ਐਂ ਗੱਲਾਂ ਕਰਦੇ ਹਾਂ। ਤਾਂ ਉਸ ਦਿਨ ਸ਼ਾਮ ਨੂੰ ਸੰਗਤ ਜੀ ਜਦੋਂ ਸਤਸੰਗ ਵਿੱਚ ਗਏ, ਗੁਰੂ ਜੀ ਵਾਸ ਵੇਅਰਿੰਗ ਐਗਜ਼ੈਕਟਲੀ ਸੇਮ ਝੋਲਾ, same green colors, same golden scrolls on top. ਕਹਿੰਦੇ ਕੀ ਉਹਨਾਂ ਦੀਆਂ ਗੱਲਾਂ ਨੂੰ ਆਪਾਂ ਕਿੱਥੋਂ ਸ਼ੁਰੂ ਕਰ ਲਾਂਗੇ ਤੇ ਕਿੱਥੇ ਖਤਮ ਹੋਣ ਦਾ ਤਾਂ
ਚਲੋ ਬੇਅੰਤ ਨੇ ਉਹ ਤਾਂ। So till today that day he makes sure that he makes me realize कि ਮੈਨੂੰ ਵੀ ਯਾਦ ਹੈ। Thank you Guruji। So December 7th 2000 I got married। ਇੰਨੀ ਖੁਸ਼ਬੂ ਆਈ ਗੁਰੂ ਜੀ ਦੀ। And ਉਸ ਤੋਂ ਬਾਅਦ ਗੁਰੂ ਜੀ ਦਾ ਸਰੂਪ ਹੈ ਤੇ ਮੈਂ ਆ ਤੇ ਮੇਰੀ ਜੋਤ ਹੈ, ਜੋ ਕਿ ਮੈਂ ਕਨਸਟੈਂਟਲੀ ਗੁਰੂ ਜੀ ਦੇ ਸਰੂਪ ਦੇ ਅੱਗੇ ਉਸ ਤੋਂ ਬਾਅਦ ਜਗਾਈ ਹੈ। ਹੋਰ ਕੁਝ ਪਤਾ ਵੀ ਨਹੀਂ ਸੀ ਵੀ ਇਸ ਤੋਂ ਬਿਨਾਂ ਹੋਰ ਗੁਰੂ ਜੀ ਨੂੰ ਕਿਵੇਂ ਯਾਦ ਕਰਨਾ ਹੈ। ਉਸ ਟਾਈਮ ਤੇ ਸਤਸੰਗ ਨਹੀਂ ਹੁੰਦੇ ਸੀ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕਿ ਜਿਹੜਾ ਅਸੀਂ ਗੁਰੂ ਜੀ ਨੂੰ ਮਿਲਣ ਜਾਂਦੇ ਆ ਉਹਨੂੰ ਸਤਸੰਗ ਕਹਿੰਦੇ ਨੇ, ਜਾਂ ਗੁਰੂ ਜੀ ਨਾਲ ਬੈਠਣਾ ਸ਼ਬਦ ਸੁਣਨੇ ਇਸ ਚੀਜ਼ ਨੂੰ ਸਤਸੰਗ ਕਹਿੰਦੇ ਨੇ। ਮੈਨੂੰ ਤਾਂ ਇਹ ਸਿਰਫ ਇਹੀ ਸੀਗਾ ਕਿ ਅਸੀਂ ਗੁਰੂ ਜੀ ਨੂੰ ਮਿਲਣ ਜਾਂਦੇ ਹਾਂ। ਇੱਥੇ ਅਮਰੀਕਾ ਜਦੋਂ ਕਿਸੇ ਨੂੰ ਕੀ ਦੱਸਣਾ ਵੀ ਕੌਣ ਗੁਰੂ ਜੀ ਕਿਵੇਂ ਹੁੰਦਾ ਹੈ, ਨੂੰ ਕੁਝ ਵੀ ਨਹੀਂ ਸੀ। ਇਟ ਵਾਸ ਜਸਟ ਮੀ ਐਂਡ ਹਿਮ। ਔਰ ਮੇਰਾ ਇੱਕ ਛੋਟਾ ਜਿਹਾ ਮੰਦਿਰ ਮੈਂ ਕਿਸੇ ਟੇਬਲ ਤੇ ਬਣਾ ਲੈਣਾ ਕਦੇ, ਐਂਡ ਆਈ ਯੂਜ਼ਡ ਟੂ ਲਾਈਟ ਅ ਜੋਤ। 12 years later 2012 I finally found Bay Area Sangat in California। and then ਉਸ ਤੋਂ ਬਾਅਦ ਤਾਂ ਜਰਨੀ ਚਲੋ ਹੋਰ ਤਰ੍ਹਾਂ ਸ਼ੁਰੂ ਹੋਈ ਹੈ। So after the wedding ਜਦੋਂ ਮੈਂ ਇੱਥੇ ਮੂਵ ਹੋਈ, ਇੱਥੋਂ ਦਾ ਲਾਇਸੈਂਸ ਲੈ ਕੇ ਕੰਮ ਕਰਨਾ, ਬੱਚੇ। ਸੰਗਤ ਜੀ, the real life starts after when you are married। ਕਿ ਹੁਣ ਕਿਵੇਂ Guruji has held my hand every step of the way। ਕਿਵੇਂ ਮੇਰਾ ਲਾਇਸੈਂਸ ਆਇਆ। It was a very, very hard process to go through those exams। Exams ਤਾਂ ਚਲੋ ਪਾਸ ਕਰਨਾ ਇੱਕ ਪਾਸੇ ਹੁੰਦਾ, just to get a roll number to even appear for the exams was very challenging in itself। कि पता नहीं सी, there was thousands of candidates and then they would choose only 300 people at a time to appear for the exam। और वो exams every 6 months होते सी, and it was a series of 4 exams। And this was the most important step of it। I had cleared all my exams, but this was the most important step। और जे मैंने उस slot च time ना मिलता, I would have to wait another year and a half। उस तो बाद भी थोड़ी वारी आवे ना आवे, nobody knew। And I prayed really hard to Guruji कि Guruji मेरा roll number आ जाए। ਗੱਲ ਤਾਂ ਕੀ ਕਰ ਸਕਦੀ ਸੀ, ਮੈਂ ਤਾਂ ਇੱਥੇ ਸੀਗੀ, ਗੱਲ ਵੀ ਨਹੀਂ ਸੀ ਕਰ ਸਕਦੇ। ਮਾਮਾ ਪਾਪਾ ਨੂੰ ਕਹਿਣਾ ਕਿ ਗੁਰੂ ਜੀ ਦਾ ਤੋਂ ਡਰ ਲੱਗਦਾ ਸੀ ਡਾਂਟ ਨਾ ਦੇਣ, ਅੱਗੋਂ ਕੀ ਕਹਿਣਗੇ। ਕੋਈ ਗੱਲ ਨਹੀਂ ਕੀਤੀ ਗੁਰੂ ਜੀ ਨਾਲ। ਐ ਸੰਗਤ ਜੀ, they give 300 seats at one time। and ਉਹ first roll number ਸ਼ੁਰੂ ਕਰਦੇ ਨੇ not from 1, they start from 300। so they know ਕਿ ਕਿੰਨੇ candidates ਬਚੇ ਨੇ। and ਮੈਨੂੰ you get these updates ਕਿ ਹੁਣ ਅੱਛਾ ਹਾਲੇ 10 roll number ਇਹਨਾਂ ਨੇ ਹੋਰ ਦੇਣੇ ਨੇ। ਸੰਗਤ ਜੀ, I was roll number 1। I was the last candidate to get a roll number to appear for that exam। and rest is history। This was 2002, I got my license, and since then I'm a practicing dentist in California with his meher, with his blessings, only and only his mercy। that ਮੇਰੇ ਹੱਥ 'ਚ ਗੁਰੂ ਜੀ ਨੇ ਜੋ ਵੀ ਹੁਨਰ ਦਿੱਤਾ, ਸ਼ੁਕਰਾਨਾ ਗੁਰੂ ਜੀ। ਬੱਚਿਆਂ ਦੀਆਂ ਪ੍ਰੋਬਲਮਸ ਸ਼ੁਰੂ ਹੋਈਆਂ ਸੰਗਤ ਜੀ। ਮੇਰੇ I had multiple miscarriages। and ਗੁਰੂ ਜੀ ਨਾਲ ਮਾਮਾ ਨੂੰ ਕਿ ਮੈਂ ਗੁਰੂ ਜੀ ਤੋਂ ਬਿਨਾਂ ਨਾ ਕਿਸੇ ਨੂੰ ਜਾਣਿਆ, ਨਾ ਮੈਨੂੰ ਜਾਣਨ ਦੀ ਜ਼ਰੂਰਤ ਪਈ ਹੈ। ਮੈਂ ਕਦੇ ਕਿਸੇ ਹੋਰ ਨੂੰ ਪੂਜਿਆ ਹੀ ਨਹੀਂ। ਇੱਕ ਠੀਕ ਹੈ, ਮੈਂ ਸਿੱਖ ਰਿਲੀਜਨ 'ਚ ਬੌਰਨ ਹੋਈ ਹਾਂ, ਗੁਰੂ ਨਾਨਕ ਦੇਵ ਜੀ ਦਾ ਸਰੂਪ ਹਮੇਸ਼ਾ ਮੇਰੇ ਨਾਲ ਹੁੰਦਾ ਸੀ, ਪਰ ਗੁਰੂ ਜੀ ਤੋਂ ਬਿਨਾਂ ਮੈਂ ਉਹਨਾਂ ਨਾਲ ਕਦੇ, ਗੁਰੂ ਨਾਨਕ ਦੇਵ ਜੀ ਨਾਲ ਵੀ ਗੱਲ ਨਹੀਂ ਕੀਤੀ। ਮੈਨੂੰ ਸਿਰਫ ਔਰ ਸਿਰਫ ਗੁਰੂ ਜੀ ਪਤਾ ਨੇ, ਔਰ ਇਸ ਤੋਂ ਬਿਨਾਂ ਮੈਨੂੰ ਹੋਰ ਕੁਝ ਵੀ ਨਹੀਂ ਪਤਾ। ਤੇ ਮਾਮਾ ਨੂੰ ਮੈਂ ਕਹਿਣਾ ਗੁਰੂ ਜੀ ਨਾਲ ਗੱਲ ਕਰੋ, ਮਾਮਾ ਇਹ ਕੀ ਹੋਈ ਜਾ ਰਿਹਾ। ਗੁਰੂ ਜੀ ਨੇ ਫੇਰ ਉਹੀ ਆਪਣਾ ਲੈਫਟ ਹੈਂਡ ਯੂਜ਼ ਕਰ, ਕੁਝ ਨਹੀਂ ਹੋਇਆ ਡਾਕਟਰ ਸਾਹਿਬ ਨੂੰ, ਬਸ ਇੰਨਾ ਕਹਿ ਦੇਣਾ
ਤੇ ਮੈਂ ਠੀਕ ਹੋ ਜਾਣਾ ਕਿ ਚਲੋ ਕੁਛ ਨਹੀਂ ਹੋਇਆ, ਗੁਰੂ ਜੀ ਨੇ ਕਿਹਾ ਤਾਂ ਕੋਈ ਗੱਲ ਨਹੀਂ। ਪਰ ਇਨ 2007 ਜਦੋਂ 31 ਮਈ ਗੁਰੂ ਜੀ ਚਲੇ ਗਏ, ਫਿਰ ਮੈਨੂੰ ਬਹੁਤ ਗੰਦੀ ਅਜੀਬ ਜੀ ਫੀਲਿੰਗ ਸੀ ਸੰਗਤ ਜੀ, ਕਿ ਕਦੇ ਕਦੇ ਸੋਚਿਆ ਨਹੀਂ ਸੀਗਾ ਵੀ ਇਹ ਵੀ ਹੋ ਸਕਦਾ ਹੈ ਵੀ ਗੁਰੂ ਜੀ ਵੀ ਕਿਤੇ ਜਾ ਸਕਦੇ ਨੇ, ਜਾਂ ਇਹ ਟਾਈਮ ਵੀ ਆਊਗਾ ਕਿ ਗੁਰੂ ਜੀ ਨਹੀਂ ਹੈਗੇ। ਉਦੋਂ ਐ ਲੱਗਦਾ ਸੀ ਕਿ ਫਿਜ਼ੀਕਲ ਪ੍ਰੈਜ਼ੈਂਸ ਹੀ ਸਾਰਾ ਕੁਝ ਹੈ। ਬੜੀ ਅਜੀਬ ਜੀ ਫੀਲਿੰਗ ਸੀ ਉਹ। ਤੇ ਜਦੋਂ ਗੁਰੂ ਜੀ ਚਲੇ ਗਏ ਐ ਲੱਗਿਆ ਕਿ ਨਹੀਂ, ਹੁਣ ਤਾਂ ਚਲੋ ਗੁਰੂ ਜੀ, ਹੁਣ ਤਾਂ ਤੁਸੀਂ ਵੀ ਚਲੇ ਗਏ, ਹੁਣ ਤਾਂ ਇਟਸ ਨਾਟ ਇਵਨ ਪੋਸੀਬਲ ਕਿ thinking of a baby, or I will, me and Aman will have a baby someday. ਇਹ ਨਹੀਂ ਹੋ ਸਕਦਾ। ਚਲੋ ਗੱਲ ਖਤਮ। ਸੋ in all of these years ਸੰਗਤ ਜੀ, ਮੈਂ ਜੋ ਵੀ ਗੱਲਾਂ ਮੈਂ ਡਾਇਰੈਕਟਲੀ ਮੇਰੇ ਨਾਲ ਕੀਤੀਆਂ ਜਾਂ ਗੁਰੂ ਜੀ ਨੇ ਮੇਰੀ ਫੈਮਿਲੀ ਨਾਲ ਕੀਤੀਆਂ, ਉਹ ਗੱਲਾਂ ਨਾ ਮੇਰੇ ਨਾਲ US ਚ ਆਈਆਂ। ਮੈਂ ਆਪਣੇ ਅੰਦਰ ਉਹ ਮੇਰੇ ਜਿਵੇਂ ਸਮਾਈਆਂ ਹੋਈਆਂ ਸੀ ਕਿ ਗੁਰੂ ਜੀ ਬਲੀਵ ਕਰਦੇ ਸੀ ਘਰ ਚ ਜੋਤ ਜਗਾਉਣੀ ਬਹੁਤ ਚੰਗੀ ਹੁੰਦੀ ਹੈ, ਤਾਂ ਮੈਂ ਜੋਤ ਜਗਾਉਣੀ ਸ਼ੁਰੂ ਕੀਤੀ। ਗੁਰੂ ਜੀ ਪਾਠ ਨੂੰ ਬਹੁਤ ਅਹਿਮੀਅਤ ਦਿੰਦੇ ਸੀ, ਕੋਈ ਵੀ ਪਾਠ ਕਰੋ। ਮੈਨੂੰ ਗੁਰੂ ਇਟਸ ਨਾਟ, ਹਰ ਇੱਕ ਨੂੰ ਡਿਫਰੈਂਟ ਤਰ੍ਹਾਂ ਦਾ ਪਾਠ ਕਹਿੰਦੇ ਸੀਗੇ, ਪਰ ਆਈ ਥਿੰਕ ਦ ਹੋਲ ਪਰਪਸ ਵਾਸ ਕਿ ਰੂਟੀਨਲੀ ਗੁਰੂ ਆਪਣੇ ਰੱਬ ਨੂੰ ਯਾਦ ਕਰੋ। ਮੈਨੂੰ ਗੁਰੂ ਜੀ ਨੇ ਪਹਿਲੀ ਪੌੜੀ ਦਾ ਪਾਠ ਕਰਨ ਨੂੰ ਕਿਹਾ, ਮੇਰੇ ਮਮ ਨੂੰ ਥਿਰਕਰ ਬੈਸੋ ਅਰਜਨ ਪਿਆਰੇ ਦਾ ਸ਼ਬਦ ਕਿਹਾ, ਮੇਰੇ ਬ੍ਰਦਰ ਨੂੰ ਚੌਪਈ ਸਾਹਿਬ ਦਾ ਪਾਠ ਕਿਹਾ, and every member of our family had different thing to say. ਸੁਖਮਨੀ ਸਾਹਿਬ ਦੇ ਪਾਠ ਮਾਮਾ, ਉਹਨਾਂ ਨੇ ਮੇਰੇ ਮਮ ਨੂੰ ਕਿਹਾ ਕਿ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰ। ਐਂਡ ਦੈਨ ਆਲਸੋ ਮਾਮਾ ਨੂੰ ਕਿਹਾ ਕਿ ਮਾਮੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਸ਼ੁਰੂ ਕਰੋ। ਮਾਮਾ ਨੇ ਕਦੇ ਸੁਖਮਨੀ ਸਾਹਿਬ ਤੋਂ ਜ਼ਿਆਦਾ ਪਾਠ ਨਹੀਂ ਸੀ ਕੀਤਾ, ਪਰ ਗੁਰੂ ਜੀ ਨੇ ਕਰਵਾਇਆ ਮਾਮਾ ਤੋਂ, ਔਰ ਗੁਰੂ ਜੀ ਕਹਿੰਦੇ ਸੀ ਆਪ ਪਾਠ ਕਰੋ, ਆਪ ਕਰ ਨਹੀਂ ਸਕਦੇ ਤਾਂ ਸੁਣੋ, ਜੇ ਸੁਣ ਨਹੀਂ ਸਕਦੇ ਤਾਂ ਜਿਹੜੇ ਪਾਠੀ ਤੋਂ ਤੁਸੀਂ ਪਾਠ ਕਰਾ ਰਹੇ ਹੋ ਉਹਨਾਂ ਦੀ ਸੇਵਾ ਆਪ ਕਰੋ। ਸੋ ਇਹ ਚੀਜ਼ਾਂ ਮੈਂ ਸੁਣੀਆਂ ਹੋਈਆਂ ਸੀ। ਤੇ ਜਦੋਂ ਮੈਂ US ਆਈ, ਅਸੀਂ ਆਪਣਾ ਘਰ ਲਿਆ, ਤਾਂ ਇੱਕ ਰੂਟੀਨ ਸੀ ਕਿ ਹਰ ਸਾਲ ਅਸੀਂ ਘਰੇ ਅਖੰਡ ਪਾਠ ਕਰਾਉਂਦੇ ਸੀ, ਔਰ ਸਿਰਫ ਮੈਂ ਤੇ ਮੇਰੇ ਹਸਬੈਂਡ, ਮੇਰੇ ਇਨ-ਲॉज ਹੁੰਦੇ ਸੀ, ਐਂਡ ਦੈਟਸ ਇਟ। ਅਸੀਂ ਭਾਈ ਜੀ ਨੂੰ ਘਰੇ ਜਦੋਂ ਪਾਠ ਕਰਦੇ ਸੀ, ਅਸੀਂ ਉਹਨਾਂ ਦੀ ਸੇਵਾ ਆਪ ਕਰਦੇ ਸੀ ਤੇ ਕੋਲੇ ਬੈਠ ਕੇ ਪਾਠ ਸੁਣਦੇ ਸੀ। ਦਿਸ ਵਾਸ ਦ ਰੂਟੀਨ I had kept. ਸੋ ਜਦੋਂ ਗੁਰੂ ਜੀ 2007 31 ਮਈ ਨੂੰ ਚਲੇ ਗਏ, it just somehow happened ਕਿ ਜੁਲਾਈ ਉਦੋਂ ਸੋਚਿਆ ਕਿ ਗੁਰੂ ਆਪਣਾ ਅਖੰਡ ਪਾਠ ਸਾਹਿਬ ਅਸੀਂ ਕਰਾਉਣਾ ਹੈ, ਐਂਡ ਅਸੀਂ ਜਿਹੜਾ ਪਾਠ ਕਰਾਇਆ ਉਦੋਂ ਘਰ, ਤਾਂ ਉਹਦਾ ਭੋਗ ਪਿਆ 20th ਜੁਲਾਈ। ਔਰ ਜਿਸ ਦਿਨ ਭੋਗ ਪਿਆ ਉਦੋਂ ਤੱਕ ਹਜੇ ਮੇਰਾ ਇਮੀਗ੍ਰੇਸ਼ਨ ਇਸ਼ੂ ਵੀ ਸੋਲਵ ਨਹੀਂ ਸੀ ਹੋਇਆ। We all know कि getting a green card in US, you're required to ਤੁਹਾਡੇ ਇੱਕ process ਹੈ, ਤੁਹਾਡਾ interview ਹੁੰਦੀ ਹੈ, ਤੁਹਾਡੇ fingerprints ਹੁੰਦੇ ਨੇ। ਸੰਗਤ ਜੀ ਮੇਰਾ ਕੁਝ ਵੀ ਨਹੀਂ ਹੋਇਆ। I took a long while, it took 7 years, but suddenly one day green cards appeared in the mailbox on July 20th 2007, and that's the day ਜਦੋਂ ਅਖੰਡ ਪਾਠ ਸਾਹਿਬ ਦਾ ਭੋਗ ਪਿਆ ਸੀ। ਬੜੀ ਖੁਸ਼ੀ ਹੋਈ। ਫਿਰ ਸਭ ਤੋਂ ਪਹਿਲੀ ਚੀਜ਼ ਤਾਂ ਇਹ ਸੀ ਕਿ ਹਰ ਬੰਦਾ ਜਦੋਂ ਤੁਹਾਡਾ ਇੱਥੇ ਇਮੀਗ੍ਰੇਸ਼ਨ ਹੁੰਦਾ, ਸਭ ਨੂੰ ਆਉਂਦਾ ਵੀ ਹੁਣ ਇੰਡੀਆ ਚੱਲੀਏ, ਮਿਲ ਕੇ ਆਈਏ ਸਾਰਿਆਂ ਨੂੰ। ਮੇਰੇ ਮਨ 'ਚ ਬਹੁਤ ਸੀ, ਮੈਂ ਅਮਨ ਨੂੰ, ਆਪਣੇ ਹਸਬੈਂਡ ਨੂੰ ਗੁਰੂ ਜੀ ਨਾਲ ਮਿਲਾਉਣਾ ਚਾਹੁੰਦੀ ਸੀ, ਪਰ ਦੈਟ ਵਾਸ, ਗੁਰੂ ਜੀ ਉਦੋਂ ਚਲੇ ਗਏ। ਮੈਂ ਕਿਹਾ ਗੁਰੂ ਜੀ ਤੁਸੀਂ ਹੁਣ ਦਿੱਤਾ ਗ੍ਰੀਨ ਕਾਰਡ, ਹੁਣ ਤੁਸੀਂ ਆਪ ਹੀ ਚਲੇ ਗਏ। ਪਰ we went back to India, ਬੜੇ ਮੰਦਿਰ ਗਏ ਗੁਰੂ ਜੀ ਦੀ। ਸੰਗਤ ਜੀ ਮੈਂ ਉਦੋਂ ਦੀ ਗੱਲ ਕਰ ਰਹੀ ਹਾਂ, ਜਦੋਂ ਪਹਿਲੀ ਵਾਰ, ਹਰ ਪੁਰਾਣੀ ਸੰਗਤ ਨੂੰ ਪਤਾ ਹੈ ਕਿ ਗੁਰੂ ਜੀ ਨੂੰ ਫਿਜ਼ੀਕਲ ਫਾਰਮ 'ਚ ਮੱਥਾ ਟੇਕਣਾ, ਤੇ ਉਸ ਤੋਂ ਬਾਅਦ ਇਟਸ ਨਾਟ ਐਨ ਐਮਪਟੀ ਚੇਅਰ। ਮੈਂ ਉਦੋਂ ਦੀ ਗੱਲ ਕਰ ਰਹੀ ਹਾਂ ਕਿ ਜਦੋਂ ਫਿਰ ਖਾਲੀ ਚੇਅਰ ਨੂੰ, ਗੁਰੂ ਜੀ ਨੂੰ ਫਿਜ਼ੀਕਲੀ ਚੇਅਰ ਤੇ ਨਾ ਦੇਖ ਕੇ ਮੱਥਾ ਟੇਕਣਾ, ਬਹੁਤ ਬਹੁਤ ਪੇਨਫੁਲ ਚੀਜ਼ ਸੀ। ਬਹੁਤ ਵਿਰਾਗ ਆਇਆ ਸੰਗਤ ਜੀ ਜਦੋਂ ਮੈਂ ਗੁਰੂ ਜੀ ਦੀ ਖਾਲੀ ਚੇਅਰ ਨੂੰ ਮੱਥਾ ਟੇਕਿਆ ਕਿ
ਆਏ ਲੱਗਿਆ ਤੁਸੀਂ ਚਲੇ ਗਏ ਗੁਰੂ ਜੀ, ਬਟ somehow the soul cried so much ਕਿ ਕਿੱਥੇ ਚਲੇ ਗਏ ਤੁਸੀਂ ਗੁਰੂ ਜੀ। ਸੋ ਜਦੋਂ ਅਸੀਂ ਲੈਂਡ ਕੀਤੇ ਸੀ, that's what happened, went to ਬੜੇ ਮੰਦਿਰ, ਔਰ ਜਦੋਂ ਅਸੀਂ ਉਸ ਵਾਰ ਪਟਿਆਲੇ ਆਏ ਤਾਂ ਗੁਰੂ ਜੀ ਦੇ ਫਾਦਰ ਸਾਹਿਬ ਬਾਪੂ ਜੀ ਸਾਡੇ ਪਿੱਛੇ ਹੀ ਆ ਗਏ ਅਚਾਨਕ ਹੀ। ਕੋਈ ਉਹਨਾਂ ਨੇ ਕੋਈ ਕੰਮ ਨਹੀਂ ਸੀ ਉਹਨਾਂ ਨੂੰ, ਜਾਂ ਉਹਨਾਂ ਨੇ ਕੋਈ ਇਹ ਨਹੀਂ ਸੀ ਕਿਹਾ ਕਿ ਮੈਂ ਆਉਂਗਾ। ਵਿਦਆਊਟ ਨੋਟੀਫਿਕੇਸ਼ਨ ਹੀ ਕੇਮ, ਐਂਡ ਜਦੋਂ ਆ ਕੇ ਉਹ ਬੈਠੇ ਡਰਾਇੰਗ ਰੂਮ 'ਚ ਮੈਂ ਮਿਲੀ। somehow I think it was ਗੁਰੂ ਜੀ ਦਾ ਇੱਕ ਤਰੀਕਾ ਸੀ ਮੈਨੂੰ ਦੱਸਣ ਦਾ ਕਿ ਮੈਂ ਕਿਤੇ ਨਹੀਂ ਗਿਆ। ਗੁਰੂ ਜੀ ਸਿਰਫ ਗੁਰੂ ਜੀ ਸੀ, ਉਹਨਾਂ ਤੋਂ ਬਿਨਾਂ ਹੋਰ ਕੋਈ ਗੁਰੂ ਜੀ ਨਾ ਹੈ ਨਾ ਹੋਣਾ। ਖੁਦ ਬਾਪੂ ਜੀ ਵੀ ਗੁਰੂ ਜੀ ਨਹੀਂ ਸੀ, ਪਰ ਕਈ ਵਾਰੀ ਕਿਸੇ ਫਾਰਮ 'ਚ ਗੁਰੂ ਜੀ ਤੁਹਾਨੂੰ ਦਿਖਾਉਂਦੇ ਨੇ ਕਿ ਜਦੋਂ ਬਾਪੂ ਜੀ ਨੂੰ ਮੈਂ ਉਦੋਂ ਮਿਲੀ, ਜਦੋਂ ਅਸੀਂ 에ਅਰਪੋਰਟ ਤੋਂ ਘਰ ਪਹੁੰਚੇ ਤੇ ਬਾਪੂ ਜੀ ਆਏ, ਇੰਨੀ ਖੁਸ਼ਬੂ ਗੁਰੂ ਜੀ ਦੀ ਆਈ ਸੰਗਤ ਜੀ। ਐਂਡ ਦ ਵੇ ਬਾਪੂ ਜੀ ਲੁਕਡ ਐਟ ਮੀ, ਮਾਈ ਸੋਲ ਨਿਊ ਕਿ ਗੁਰੂ ਜੀ ਇਜ਼ ਲੁਕਿੰਗ ਐਟ ਮੀ। ਔਰ ਬਾਪੂ ਜੀ ਨੇ ਕਿਹਾ ਕਿ ਮਾਮਾ ਨੂੰ ਕਿਹਾ ਕਿ ਬੱਚਿਆਂ ਨੂੰ ਐਤਵਾਰ ਨੂੰ ਦੁਗਰੀ ਲੈ ਕੇ ਆਇਓ। ਨਹੀਂ, ਐਤਵਾਰ ਨਹੀਂ ਕਿਹਾ, ਗੁਰੂ ਜੀ ਨੇ ਕਿਹਾ ਬੱਚਿਆਂ ਨੂੰ ਦੁਗਰੀ ਲੈ ਕੇ ਆਇਓ। ਉਦੋਂ ਸਤਸੰਗ ਨਹੀਂ ਸੀ ਹੁੰਦੇ, ਦਿਸ ਵਾਜ਼ ਗੁਰੂ ਜੀ ਹਲੇ ਗਏ ਹੀ ਸੀਗੇ 2007, ਇਹ ਅਗਸਤ ਦੀ ਗੱਲ ਹੈ। ਤੇ ਅਸੀਂ ਇੱਕ ਦੋ ਦਿਨ ਬਾਅਦ ਜਦੋਂ ਦੁਗਰੀ ਪਹੁੰਚੇ ਗਏ ਤਾਂ ਉਦੋਂ ਗੁਰੂ ਜੀ ਦਾ ਪੁਰਾਣਾ ਹੀ ਘਰ ਹੁੰਦਾ ਸੀ, ਬੜੇ ਮੋਰ ਹੁੰਦੇ ਸੀ ਉੱਥੇ, ਪੀਕੌਕਸ। ਤੇ ਬਾਪੂ ਜੀ ਨੇ ਕੋਈ ਗੁਰੂ ਜੀ ਨਾਲ ਨਹੀਂ ਸੀ ਗੱਲ ਕੀਤੀ ਬੇਬੀ ਹੋਣ ਦੀ, ਜੋ ਵੀ ਸੀਗੀ। ਬਾਪੂ ਜੀ ਨਾਲ ਤਾਂ ਗੱਲ ਕਰਨ ਦਾ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ। ਤਾਂ ਉਹਨਾਂ ਨੇ ਮਾਮਾ ਨੂੰ ਕਿਹਾ ਕਿ ਘਰ ਜਾ ਕੇ ਬੱਚਿਆਂ ਨੂੰ ਮਿੱਠੇ ਚੌਲ ਖਵਾ ਦਿਓ। ਅਸੀਂ ਘਰ ਆ ਕੇ ਮਿੱਠੇ ਚੌਲ ਖਾਦੇ। November of 2007 my pregnancy was confirmed that I'm pregnant. ਉਹ ਤਾਂ ਚਲੋ ਪਹਿਲਾਂ ਵੀ ਮੇਰੇ ਨਾਲ ਹੋ ਚੁੱਕਿਆ ਸੀ, ਬਿਕਾਜ਼ ਆਈ ਹੈਡ ਮਿਸਕੈਰੀਡ ਸੋ ਮੈਨੀ ਟਾਈਮਸ, ਔਰ ਮੈਨੂੰ ਲੱਗਦਾ ਸੀਗਾ ਕਿ ਇਸ ਵਾਰੀ ਵੀ ਉਵੇਂ ਹੀ ਹੋਊਗਾ ਮੇਰੇ ਨਾਲ। ਪਰ ਆਈ ਵਾਜ਼ ਰੋਂਗ। I did not realize ਕਿ ਮੈਂ ਬੜੇ ਮੰਦਿਰ ਜਾ ਕੇ ਆਈ ਹਾਂ। ਐਂਡ ਸੰਗਤ ਜੀ, following year again the date July 20th 2008 my beautiful daughter was born with Guruji's blessings and meher. बहुत शुक्र है गुरु जी, बहुत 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 शुक्र है। मैं अपनी बेटी ਦਾ ਹੀ ਸਤਸੰਗ ਕਰਦੀ ਹਾਂ ਸੰਗਤ ਜੀ। ਬਹੁਤ ਸਿਆਣਾ, ਬੜਾ ਸੁਲਝਿਆ ਹੋਇਆ, ਠਹਿਰਿਆ ਹੋਇਆ ਬੱਚਾ ਗੁਰੂ ਜੀ ਨੇ ਮੈਨੂੰ ਦਿੱਤਾ। ਐਵਰੀ ਡੇ ਸ਼ੀ ਮੇਕਸ ਮੀ ਅ ਬੈਟਰ ਮਮ। ਛੋਟੀ ਹੁੰਦੀ ਨੂੰ ਇਹਨੂੰ ਬਹੁਤ ਜ਼ਿਆਦਾ ਸੀਜ਼ਨਲ ਐਲਰਜੀ ਸੀਗੀਆਂ, ਪੇੜਾਂ ਤੋਂ, ਗ੍ਰਾਸ ਤੋਂ, ਟੂ ਅ ਪੁਆਇੰਟ ਕਿ ਇਹਨੂੰ ਐਵਰੀ ਅਦਰ month she was taking antibiotics, the ear tubes ਵੀ ਪਵਾਏ, ਪਰ those allergies were continuous. ਜਦੋਂ ਇਹ she was 4 years old, that's when I found Beria Sangat in 2012. ਉਸ ਤੋਂ ਬਾਅਦ ਸਤਸੰਗ ਦਾ ਸਿਲਸਿਲਾ ਸ਼ੁਰੂ ਹੋਇਆ, ਫਿਰ ਲੰਗਰ ਸ਼ੁਰੂ ਹੋਇਆ, ਔਰ ਲੰਗਰ ਦੇ ਫਾਰਮ 'ਚ ਫਿਰ ਟ੍ਰੀਟਮੈਂਟ ਸ਼ੁਰੂ ਹੋਇਆ ਮੇਰੀ ਬੇਟੀ ਦਾ। ਔਰ ਸੰਗਤ ਜੀ, ਮੈਂ ਅੱਜ ਸ਼ੀ ਇਜ਼ 15 years old now, ਮੈਨੂੰ ਪਤਾ ਹੀ ਨਹੀਂ ਚੱਲਿਆ ਉਹਦੀਆਂ ਐਲਰਜੀਜ਼ ਕਦੋਂ ਕਿੱਥੇ ਗਾਇਬ ਹੋ ਗਈਆਂ। ਆਈ ਡੋਂਟ ਇਵਨ ਨੋ ਕਿ ਉਹ ਸੀਗੀਆਂ। ਅਸੀਂ ਇਹਦੇ ਕਾਫੀ ਸ਼ਾਰਟਸ, ਜਿਵੇਂ ਹੁੰਦਾ ਨਹੀਂ ਕਿ ਐਲਰਜੀ ਟੈਸਟ ਹੁੰਦੇ ਨੇ, ਔਰ ਡਾਕਟਰ ਨੇ ਰეკਮੈਂਡ ਕੀਤਾ ਕਿ ਇਹਦੇ 2-3 ਸਾਲ ਅਗਰ ਤੁਸੀਂ ਥਾਈਜ਼ 'ਚ ਸ਼ਾਰਟਸ ਲਵਾਓਗੇ ਤਾਂ ਇਹਦੀ ਐਲਰਜੀ ਠੀਕ ਹੋ ਜੂਗੀ। ਆਈ ਡਿਨਾਈਡ ਆਲ ਆਫ ਦੈਟ ਕਿ ਮੈਂ ਨਹੀਂ ਕਰਾਉਣਾ ਇਹ, ਨਾਟ ਨੋਇੰਗ ਕਿ ਇਲਾਜ ਕਿਵੇਂ ਹੋਊਗਾ। ਪਰ ਗੁਰੂ ਜੀ ਦਾ ਲੰਗਰ ਹੀ ਖਾਦਾ ਸੰਗਤ ਜੀ, ਉਸ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਕੀਤਾ। ਐਂਡ ਸ਼ੀ ਇਜ਼, I don't even know when those allergies vanished. So with my daughter, this last year of 2023 was a big, huge blessing in our life, in the form of how Guruji blessed my daughter with
with a life extension. So in ਮਾਮਾ ਮੇਰੇ ਮਦਰ ਹਰ ਸਮਰ ਚ ਆਉਂਦੇ ਨੇ ਸਾਡੇ ਕੋਲ ਰਹਿਣ ਵਾਸਤੇ ਕਿਉਂਕਿ ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ ਨੇ. This year when she was booking the ticket anywhere first week June ਚ ਆ ਜਾਂਦੇ ਨੇ and mama stays for month and a half. ਤਾਂ ਇਸ ਟਾਈਮ ਜਦੋਂ ਮਮਾ ਨੇ ਟਿਕਟ ਬੁੱਕ ਕਰਾਈ and she said ਕਿ ਮੇਰੀ 6 ਜੂਨ ਦੀ ਟਿਕਟ ਹੈ. ਓਕੇ. ਤੇ ਜਦੋਂ ਫਿਰ ਹਫ਼ਤਾ ਪਹਿਲਾਂ ਬਿਫੋਰ ਹਰ ਫਲਾਈਟ ਕਹਿੰਦੇ ਨਹੀਂ ਨਹੀਂ ਮੇਰੀ ਨਾ ਟਿਕਟ 2 ਜੂਨ ਦੀ ਹੈ 6 ਦੀ ਨਹੀਂ ਹੈਗੀ. ਮੈਂ ਕਿਹਾ ਇਹ ਚੇਂਜ ਕਦੋਂ ਹੋ ਗਈ? ਕਹਿੰਦੇ ਪਤਾ ਨਹੀਂ ਮੇਰੇ ਬ੍ਰਦਰ ਨੇ ਕਹਿੰਦੇ 6 ਤੋਂ ਪਤਾ ਨਹੀਂ 2 ਕਿਉਂ ਕਰਤੀ. ਚਲੋ ਠੀਕ ਹੈ 2 ਹੋ ਗਈ ਚਲੋ ਈਵਨ ਬੈਟਰ ਮਾਮਾ ਜਲਦੀ ਆ ਜਾਣ. ਐਂਡ that's a graduation week also. ਤਾਂ ਸੰਗਤ ਜੀ ਸਾਡੇ ਬਹੁਤ ਬਹੁਤ ਪਿਆਰੀ ਸੰਗਤ ਹੈ ਤੇ ਸਾਡਾ ਬਹੁਤ ਪਿਆਰ ਹੈ ਆਪਸ ਚ. ਇੱਕ ਹੋਰ ਬੱਚਾ ਉਹਨਾਂ ਦੀ ਗ੍ਰੈਜੂਏਸ਼ਨ ਸੀਗੀ ਤੇ ਸੈਕਿੰਡ ਮਾਰਨਿੰਗ ਨੂੰ ਮਾਮਾ ਯੂਐਸ ਆਏ ਨੇ. ਅਸੀਂ ਉਹਨਾਂ ਨੂੰ ਪਿਕ ਕੀਤਾ ਤੇ ਉਸੇ ਸ਼ਾਮ ਨੂੰ ਬੱਚੇ ਦੀ ਗ੍ਰੈਜੂਏਸ਼ਨ ਸੀ. So there is only 1 or 2 families ਜਿੱਥੇ my daughter Amanya, she's allowed to stay and sleep over and that family is one. ਤਾਂ ਕਹਿੰਦੀ ਨਾਨੀ ਮਮਾ ਮੈਂ ਗ੍ਰੈਜੂਏਸ਼ਨ ਹੈ I have to stay there. ਚਲੋ ਬੱਚੇ ਦੀ ਗ੍ਰੈਜੂਏਸ਼ਨ ਹੋਈ ਬੜੀ ਖੁਸ਼ੀ ਦਾ ਦਿਨ ਸੀ. ਸ਼ਾਮ ਨੂੰ ਗ੍ਰੈਜੂਏਸ਼ਨ ਸੈਰੀਮਨੀ ਸੀ. ਉਸ ਤੋਂ ਬਾਅਦ ਉਹਨਾਂ ਨੇ ਘਰੇ ਕੇਕ ਵਗੈਰਾ ਕੱਟਿਆ ਐਂਡ ਦੈਨ ਬੱਚਿਆਂ ਦੀ I'm not sure ਕਿ ਗਲੋਬਲੀ ਇਹ ਚੀਜ਼ ਹੈ ਕਿ US 'ਚ ਹੈ. ਬੱਚਿਆਂ ਨੂੰ ਇਹ ਹੁੰਦਾ ਕਿ ਕੁਝ ਬਾਹਰੋਂ ਖਾ ਕੇ ਆਈਏ and they want to go and pick up food themselves sometimes. So they went to grab some food and things happened and ਬੱਚੇ met with a terrible car accident. ਅਸੀਂ ਮੈਂ ਤੇ ਅਮਨ ਅਸੀਂ ਆਪਣੇ ਘਰ ਸੀਗੇ. ਰਾਤ ਨੂੰ ਜਦੋਂ ਤੁਹਾਨੂੰ ਇਹ ਜੀ ਕਾਲ ਆਉਂਦੀ ਹੈ from the police ki do you know where your daughter is and she's met with a car accident. It terrible thing. ਕਿਸੇ ਪੇਰੈਂਟ ਨੂੰ ਇਹ ਜਿਹੀਆਂ ਚੀਜ਼ਾਂ ਸੁਣਨ ਨੂੰ ਕਦੇ ਨਾ ਮਿਲਣ ਸੰਗਤ. Anyhow all the 5 kids they met. There were 5 kids in the car and all they had done was stepped out to get some food and they met with this terrible car crash. The car blasted. All the kids survived. All the kids were fine. They were transported to hospitals. और सब भाजना पै गया. गए ਅਸੀਂ ਵੀ hospital ਗਏ. That sight when I saw. और ਜਦੋਂ ਘਰੋਂ ਨਿਕਲਣ ਲੱਗੇ ਜਦੋਂ ਇਹ ਖਬਰ ਆਈ and ਮਾਮਾ ਹਜੇ 2 ਤਰੀਕ ਨੂੰ ਪਹੁੰਚੇ ਹੀ ਸੀਗੇ. ਉਸੇ ਰਾਤ ਇਹ ਐਕਸੀਡੈਂਟ ਹੋਇਆ. I have a younger son too. ਜੇ ਮਾਮਾ ਉਸ ਦਿਨ ਨਾ ਆਏ ਹੁੰਦੇ ਮੈਂ ਤੇ ਅਮਨ ਆਪਣੇ ਬੇਟੇ ਨੂੰ ਛੱਡ ਕੇ ਅਸੀਂ ਹਸਪੀਟਲ ਨਹੀਂ ਸੀ ਜਾ ਸਕਦੇ. This was all planned by Guruji. This was all done by Guruji. Mama was there. She took care of my son and me and Aman were able to rush to the hospital. And I saw the most ਸੰਗਤ ਜੀ ਉਹਨੂੰ ਨਾ ਤੁਸੀਂ ਬਿਊਟੀਫੁਲ ਸਾਈਟ ਕਹਿ ਸਕਦੇ ਨਾ ਉਹਨੂੰ ਟੈਰੀਬਲ ਸਾਈਟ ਕਹਿ ਸਕਦੇ ਹੋ ਕਿਉਂਕਿ ਬਿਊਟੀਫੁਲ ਇਨ ਦ ਸੈਂਸ that I saw my daughter is fine, her eyes are blinking and she was smiling at me. And terrible because she was just smothered in blood. I would just say it was a blessed sight because Guruji was there. ਦੇਖਿਆ ਉਹਦੇ ਉੱਪਰ 14-15 ਡਾਕਟਰ ਖੜੇ ਨੇ ਕੋਈ ਪਤਾ ਨਹੀਂ ਕੀ ਹੋ ਰਿਹਾ ਬਟਾ somehow ਗੁਰੂ ਜੀ ਨੇ ਨਾ ਜਦੋਂ ਅਸੀਂ ਘਰੋਂ ਨਿਕਲਣ ਲੱਗੇ ਇੱਕੋ ਹੀ ਅਰਦਾਸ ਹੁੰਦੀ ਉਹੀ ਗੱਲ ਹੈ ਕਿ ਮੰਗ ਨਾ ਬੈਠੀਏ ਕੁਛ. ਮੈਂ ਗੁਰੂ ਜੀ ਨੂੰ ਇਹੀ ਅਰਦਾਸ ਕਰਕੇ ਨਿਕਲੀ ਕਿ ਗੁਰੂ ਜੀ ਜੋ ਵੀ ਹੈ ਮੈਨੂੰ ਹਿੰਮਤ ਬਖਸ਼ਿਓ ਤੇ ਮੇਰੇ ਨਾਲ ਰਹੋ. ਕਹਿਣ ਦੀ ਵੀ ਜ਼ਰੂਰਤ ਨਹੀਂ ਹੈ ਪਰ ਇੱਕ ਆਪਣੇ ਵੱਲੋਂ ਇਹ ਹੁੰਦਾ ਕਿ ਗੁਰੂ ਜੀ ਮੇਰੇ ਨਾਲ ਮੇਰਾ ਹੱਥ ਫੜ ਲਓ. My husband could not even drive the car because it was such a terrible news. मैं ही कार चला के गई. The hospital was 1 hour away because she was transported. I don't know how she got transported into that specialized trauma center for the kids. पहुंचे
ਦੇਖਿਆ that site, ਕੋਈ ਕੁਛ ਉਹ ਜੇ ਐਕਸ-ਰੇਜ਼ ਚੱਲ ਰਹੇ ਨੇ, ਜੋ ਵੀ ਉਹਨਾਂ ਦੇ ਹਜੇ ਸਿਰਫ ਡਾਇਗਨੋਸਿਸ ਹੀ ਚੱਲ ਰਿਹਾ ਹੈ, ਕੋਈ ਪਤਾ ਨਹੀਂ ਕੀ ਹੋਊਗਾ। My daughter is unable to breathe in the sense she was having a labored breathing। ਆਈ ਦੇ ਉੱਤੇ ਕੱਟ ਹੈ, ਉਂਗਲ ਟੇਢੀ ਮੇਢੀ ਹੋਈ ਪਈ ਹੈ, they are not letting her move, not even move her neck। somehow ਉਹਨੂੰ ਕੁਛ ਕਿਸੇ ਤਰ੍ਹਾਂ ਉਹਨੂੰ ਕੋਈ देखिए she took a nap। और Sangat ji, Guruji is always there, but how do we get his messages? How do we ਆਪਾਂ ਨੂੰ ਕਿਵੇਂ ਉਹਨਾਂ ਨਾਲ ਮੈਂ ਜਿਵੇਂ ਕਨੈਕਟ ਕਰਦੀ ਹਾਂ ਕਿ ਮੇਰੇ ਕੋਲ ਲਾਈਟ ਆਫ ਡਿਵਿਨਿਟੀ ਹੈ ਜੋ ਕਿ ਉਹਨਾਂ ਨੇ ਆਪ ਲਿਖਾਈ ਹੈ ਗੁਰੂ ਜੀ, ਔਰ ਹਰ ਮੌਕੇ ਤੇ ਮੈਨੂੰ ਉਹਦੇ ਥਰੂ ਹੀ ਆਨਸਰ ਮਿਲਦਾ ਹੈ। ਮੈਂ ਗੁਰੂ ਜੀ ਨੂੰ ਅਰਦਾਸ ਕੀਤੀ ਕਿ ਗੁਰੂ ਜੀ ਮੈਨੂੰ ਪਤਾ ਤੁਸੀਂ ਇੱਥੇ ਹੈਗੇ ਹੋ, ਪਰ ਮੈਨੂੰ ਦਰਵਾਸ ਦੇ ਦਿਓ ਤਾਂ ਕਿ ਮੈਂ ਸ਼ਾਂਤ ਰਵਾਂ, ਮੈਨੂੰ ਇਹ ਚੀਜ਼ ਰੈਟਲ ਨਾ ਕਰੇ, ਮੈਨੂੰ ਦਰਵਾਸ ਦਿਓ। ਐਂਡ ਇਹ ਕਹਿ ਕੇ ਮੈਂ ਰੈਂਡਮਲੀ ਕੋਈ ਜਿਵੇਂ ਆਪਾਂ I'm sure most of the Sangat does that, I opened a random page from Light of Divinity and Sangat ji, you will not believe what opened। I still have a screenshot of that page। That satsang was about a 14-year-old child who had met with a car accident and how Guruji protected her and how she was saved from being debilitating because of anything from that accident। And Kime Guruji ne later on how she became a doctor herself and helped the other people। This was the satsang that opened that time when I'm sitting in the emergency room right next to my daughter who had met with an accident। Guruji ek cheez kehte hunde si, there are no chances, there is no coincidence। Guruji can say it is not by chance, it is by choice। And Guruji ne mainu ਇਹ ਗੱਲ ਕਹੀ ਸੀ, it is not by choice, it is my choice। Thank you Guruji। So I ਇੱਕਦਮ ਮੈਂ ਖੁਸ਼ ਇੰਨੀ ਹੋ ਗਈ ਸੰਗਤ ਜੀ ਕਿ everything's fine। ਖੁਸ਼ ਤਾਂ ਮੈਂ ਉਹਦੀਆਂ ਅੱਖਾਂ ਜਦੋਂ ਝਪਕਦੀਆਂ ਦੇਖ ਲੀਆਂ ਸੀ ਨਾ ਆਪਣੀ ਬੇਟੀ ਦੀਆਂ, ਮੈਂ ਖੁਸ਼ ਤਾਂ ਉਦੋਂ ਹੀ ਹੋ ਗਈ ਸੀ। And today marks 7 months to that accident। Few years back, with Guruji's hukam, we had started doing satsangs in our house every first Tuesday, and that happened to be a Saturday ਜਦੋਂ ਕਿ because every sangat wants to do seva, ਤਾਂ ਲੰਗਰ ਸੇਵਾ ਮੈਂ Saturday ਨੂੰ post ਕਰਦੀ ਹਾਂ। And while sitting there, it was that time when I had to post the seva। ਤੇ ਮੈਂ ਇੰਨੀ ਖੁਸ਼ ਹੋ ਗਈ ਸੰਗਤ ਜੀ, can you believe ਕਿ ਮੈਂ emergency room 'ਚ ਬੈਠੀ ਖੁਸ਼ ਹੋ ਰਹੀ ਹਾਂ। And in that langar seva, I posted kheer ki khushi da time hai, bachcha zinda hai। And in the meanwhile, we came to know ki baki sare bachche bhi, they all survived। Yes, they went through their own process of healing, but sare bachche theek ne। In the coming days, we were in the hospital। This was Saturday, unhone sanu admit kar liya। And by the evening, we came to know that my daughter has 14 fractures on her back and then on her finger, जो भी कुछ बहुत कुछ सीगा। But Guruji ने, मैं बहुत डिटेल नहीं जाऊंगी क्योंकि there is too much detail for this accident, but Guruji has taken care of this whole thing even with 0.1 millimeter also। जे spine चला जांदा with only a matter of 0.1 millimeter, the doctor told me she did a particular action ki she would be doing this। मैंने समझ नहीं आई, मैं क्या, what is that? She said she would be on the wheelchair। So Tuesday ਨੂੰ satsang ਸੀਗਾ ਘਰੇ, Saturday ਅਸੀਂ hospital 'ਚ ਬੈਠੇ ਹਾਂ। There is no way they are going to discharge us। ਇਹਨਾਂ ਨੂੰ ਇਹ ਨਹੀਂ ਸੀ ਪਤਾ ਹਲੇ ਕਿ ਇਹਦੀ back ਦੀ surgery ਹੋਊਗੀ। It's terrible time ਸੰਗਤ ਜੀ, terrible। ਇਹ ਸਿਰਫ ਹੁਣ ਗੱਲਾਂ ਕਰਨੀਆਂ ਸੌਖੀਆਂ ਨੇ, ਉਹਨਾਂ ਚੀਜ਼ਾਂ 'ਚੋਂ ਲੰਘਣਾ ਉਹਨਾਂ ਦੀ ਮਿਹਰ ਤੋਂ ਬਿਨਾਂ ਤੁਸੀਂ ਨਹੀਂ ਲੰਘ ਸਕਦੇ। ਪਰ
ਸਿਰਫ ਔਰ ਚੰਗਾ ਮਾੜਾ ਹਰ ਟਾਈਮ ਲੰਘ ਜਾਂਦਾ ਹੈ, ਪਰ ਚੜ੍ਹਦੀ ਕਲਾ ਨਾਲ ਆਪਣੇ ਦਿਲ ਨੂੰ ਸਥਿਰ ਕਰਕੇ ਉਸ ਟਾਈਮ ਚ ਲੰਘਣਾ is only with his meher. And that's how Guruji made it possible. Guruji ਨੇ ਡੋਲਣ ਨਹੀਂ ਦਿੱਤਾ, ਹਿੱਲਣ ਨਹੀਂ ਦਿੱਤਾ, ਰੋਣ ਨਹੀਂ ਦਿੱਤਾ. In fact, we were happy. ਅਸੀਂ ਸਿਰਫ ਇਹੀ ਕਹੀ ਜਾ ਰਹੇ ਸੀ, ਬਹੁਤ ਸ਼ੁਕਰ ਹੈ ਗੁਰੂ ਜੀ ਦਾ, ਇਹ ਤਾਂ ਬਿਲਕੁਲ ਠੀਕ ਹੈ, ਬਹੁਤ ਸ਼ੁਕਰ ਹੈ ਗੁਰੂ ਜੀ ਦਾ, ਇਹ ਤਾਂ ਬਿਲਕੁਲ ਠੀਕ ਹੈ. ਔਰ ਜੋ ਸਾਨੂੰ ਲੋਕ ਮਿਲਣ ਆ ਰਹੇ ਸੀ, everybody was surprised. ਸੰਗਤ ਜੀ, it was such an accident ਕਿ ਅੱਜ ਵੀ ਬੇ ਏਰੀਆ ਚ ਉਸ ਐਕਸੀਡੈਂਟ ਦੀ ਨਿਊਜ਼ ਆਉਂਦੀ ਹੈ ਕਿ ਪਹਿਲਾਂ ਤਾਂ ਇਹ ਨਿਊਜ਼ ਸੀ ਕਿ ਉਸ ਐਕਸੀਡੈਂਟ ਚ ਕੋਈ ਬੱਚਾ ਸਰਵਾਈਵ ਹੀ ਨਹੀਂ ਕੀਤਾ, ਔਰ ਦੂਜੀ ਹੁਣ ਇਹ ਆਉਂਦੀ ਹੈ ਕਿ all the kids, it was a miracle that happened that all the kids survived in that accident. Only him, only his meher. The house where they had left from, where the graduation was, is a house where satsang happens every week. ਜਿੱਥੇ ਸੰਗਤ ਇਕੱਠੀ ਹੁੰਦੀ ਹੈ, ਉਥੋਂ ਕਿਵੇਂ ਗੁਰੂ ਜੀ ਦੀ ਮਿਹਰ ਬੱਚਿਆਂ ਦੇ ਨਾਲ ਨਾ ਹੋਵੇ, ਹੋ ਹੀ ਨਹੀਂ ਸਕਦਾ. ਤਾਂ ਹੀ ਮੈਂ ਕਹਿ ਰਹੀ ਹਾਂ ਕਿ ਇਸ ਐਕਸੀਡੈਂਟ ਦੇ ਤਾਂ ਬਹੁਤ ਜ਼ਿਆਦਾ ਡਿਟੇਲਸ ਨੇ, ਪਰ I'm just gonna talk how he blessed my daughter, ਕਿਉਂਕਿ ਬਾਕੀ ਹਰ ਬੱਚੇ ਦਾ ਇੱਕ ਆਪਣਾ ਆਪਣਾ ਸਤਸੰਗ ਹੈ. ਸੋ ਮੈਂ ਖੁਦ ਡਾਕਟਰ ਹਾਂ ਸੰਗਤ ਜੀ, ਮੈਨੂੰ ਜਦੋਂ ਅਮਾਨਿਆ ਦੀ ਲੈਫਟ ਰਿੰਗ ਫਿੰਗਰ ਟੁਵਰਡਸ ਦ ਜੁਆਇੰਟ, ਉਹਦਾ piece of bone was totally separated, and the doctor had shown me the x-ray ki ਇੱਥੋਂ ਟੁੱਟੀ ਹੋਈ ਹੈ, it's going to take 6 weeks for her to heal. ਉਹਨਾਂ ਨੇ ਸੋਨਾ ਜਾਂ ਉਹਦੇ ਪਲਾਸਟਰ ਲਾਤਾ, ਫਿਰ ਉਹ ਸਮਝਾਤਾ ਕਿ ਇਹਨੂੰ ਤੁਸੀਂ ਸਕ੍ਰੈਚ ਨਹੀਂ ਕਰਨਾ, you know, all those things ki bachche can fiddle with it. It was a big cast all the way to her elbow. This was one of the fractures. ਬਾਕੀ ਉਹਦੇ ਜਿਹੜੇ ਬੈਕ ਤੇ ਸੀ ਵੀ ਉਹਨੂੰ ਬ੍ਰੇਸ ਪਾ ਕੇ ਰੱਖਣੀ ਹੈ, ਸਮਝ ਨਹੀਂ ਸੀ ਆ ਰਿਹਾ ਕਦੋਂ ਛੁੱਟੀ ਮਿਲੂ. ਐਂਡ ਦੈਨ ਪਰ ਗੁਰੂਜੀ, ਵਿਦ ਗੁਰੂਜੀ's meher, there was no surgery that took place. ਐਂਡ ਮੈਂ ਸੋਚਿਆ ਸੀ ਕਿ ਟਿਊਜ਼ਡੇ ਘਰੇ ਸਤਸੰਗ ਤਾਂ ਹੋਊਗਾ ਹਰ ਹਾਲਤ ਚ, we have to say ਸ਼ੁਕਰਾਨਾ to ਗੁਰੂਜੀ for blessing us. ਪਰ ਭਾਵੇਂ ਮੈਂ ਹਸਪੀਟਲ ਤੋਂ ਜਾ ਕੇ ਸਤਸੰਗ ਸੰਗਤ ਅਟੈਂਡ ਕਰਕੇ ਮੈਂ ਵਾਪਸ ਆ ਜਾ, ਪਰ ਗੁਰੂ ਜੀ ਦੇ ਤਾਂ ਆਪਣੇ ਤਰੀਕੇ ਨੇ. ਮੰਡੇ ਈਵਨਿੰਗ ਅਚਾਨਕ ਰਾਤ ਨੂੰ 9 ਵਜੇ ਕੌਣ ਡਿਸਚਾਰਜ ਪੇਪਰ ਸਾਈਨ ਕਰਦਾ ਸੰਗਤ ਜੀ? They told us ਕਿ Abhanya is all clear to go home. We came home Tuesday. She was the one ਜਿਹਨੇ ਗੁਰੂ ਜੀ ਨੂੰ ਭੋਗ ਲਵਾਇਆ. After that accident, after those 14 fractures on her back, on her finger, ਉਸ ਤੋਂ ਬਾਅਦ ਇਹਦੀ ਕੇਅਰ ਅਸੀਂ ਇੱਥੇ ਲੋਕਲੀ ਐਸਟੈਬਲਿਸ਼ ਕੀਤੀ ਟੂ ਚੈੱਕ get her continuing care. ਤਾਂ this was Tuesday. ਉਸ ਤੋਂ ਬਾਅਦ Friday ਦੀ ਗੱਲ ਹੈ ਜਦੋਂ ਇਹਦੇ ਫਿੰਗਰ ਵਾਲੇ ਡਾਕਟਰ ਨੂੰ ਅਸੀਂ ਮਿਲੇ, just so she can have a follow-up. ਤਾਂ routinely they did x-rays again to start her records here. ਉਹਨਾਂ ਨੇ ਜਦੋਂ x-ray ਕੀਤਾ, the doctor looked at me, ਕਹਿੰਦੀ where was the fracture? ਮੈਂ ਕਹਿੰਦੀ I don't see any fracture anywhere on the finger. 2 ਦਿਨਾਂ ਚ ਕਿਹੜੇ fracture heal ਹੁੰਦੇ ਨੇ ਸੰਗਤ ਜੀ? She took off the cast, she cut off her cast, she sent her home with a little bit of band-aid. ਕਹਿੰਦੀ ਕਿਉਂਕਿ emergency room ਵਾਲੇ ਡਾਕਟਰ ਨੇ ਇਹ ਲਾਈ ਹੈ ਤਾਂ I have to put this on, but otherwise I am not seeing anything. ਨਾ ਉਹਦੀ finger ਤੇ ਕਦੇ swelling ਹੋਈ, and I saw the fracture myself in the x-rays. And then I saw the x-ray again after 2 days, there was no fracture. It's not possible without his meher. It is all Guruji. Us to baad, Sangat ji, we had planned this cruise 6 mahine pehla in June. Mama bhi aaye si, so we had planned this ki me, Amanya and Mama and other Sangat families, we will go on this cruise to Alaska. Now the next thing was ki how can I take a fractured child after this much trauma on a cruise? Dr. Reena Labbe, sanu neurosurgeon, there was lot of things ki
कोई डॉक्टर ਇਹਦਾ established नहीं सी हो रहा because for everything it needed a different specialist. मैं ਇੰਨੀ ਕੁ ਉਸ ਦਿਨ ਫਰਸਟ੍ਰੇਟ ਹੋ ਗਈ ਸੀ 2 ਦਿਨ ਮੈਂ ਲਗਾਤਾਰ ਫੋਨ ਤੇ ਕਾਲਾਂ this that ਨਹੀਂ ਕੁਝ ਹੋ ਰਿਹਾ ਸੀ। ਮੈਂ ਕਿਹਾ ਗੁਰੂ ਜੀ ਇਹਦੇ ਡਾਕਟਰ ਹੁਣ ਤੁਸੀਂ ਬਣ ਜੋ, ਮੈਨੂੰ ਕੁਝ ਨਹੀਂ ਸਮਝ ਆ ਰਿਹਾ ਮੈਂ ਕੀ ਕਰਾਂ। And then I get a call from a neurosurgeon himself कि अच्छा what I'm going to be caring for this child, this and that. She's fine, we don't need to do any surgeries, you can take off जो भी ਉਹਦੇ brace ਲਾਈ ਸੀ। otherwise ਪਹਿਲੇ ਡਾਕਟਰ ਨੇ ਕਿਹਾ ਸੀ ਕਿ 6 ਮਹੀਨੇ till January till today she was supposed to be in a brace where she has to wear that brace। ਉਹ ਕਹਿੰਦਾ no, take it off, no issues। ਫਿਰ ਮੈਂ ਉਹਨੂੰ ਡਰਦੀ ਨੇ ਪੁੱਛ ਲਿਆ ਕਿ we have this cruise booked, should I cancel it? ਕਿਉਂਕਿ ਕੈਂਸਲੇਸ਼ਨ ਦੇ ਹੁਣ ਤਾਂ ਕੋਈ ਫੀਸ ਮਿਲਦੀ ਨਹੀਂ ਸਾਨੂੰ, ਵੀ ਮੈਂ ਕੀ ਕਰਾਂ ਇਸ ਚੀਜ਼ ਦਾ। ਕਹਿੰਦਾ that is the only thing you should do with her, take her to the cruise, she needs to be away from this atmosphere। Can you believe it ਸੰਗਤ ਜੀ, ਜਿਹੜੀ ਚੀਜ਼ 6 ਮਹੀਨੇ ਪਹਿਲਾਂ ਸੰਗਤ ਦੇ ਨਾਲ ਬੁੱਕ ਹੋਈ ਹੈ, ਉਹ ਗੁਰੂ ਜੀ ਨੇ ਪ੍ਰਿਸਕ੍ਰਿਪਸ਼ਨ ਇਹਨੂੰ ਪਹਿਲਾਂ ਹੀ ਦੇਤੀ ਸੀ। ਉਹ ਡਾਕਟਰ ਮੈਨੂੰ ਕਹਿੰਦਾ ਅਗਰ ਮੇਰੇ ਬਸ ਚ ਹੋਵੇ, ਕਹਿੰਦਾ ਮੈਂ ਪ੍ਰਿਸਕ੍ਰਿਪਸ਼ਨ ਲਿਖ ਕੇ ਦੇਵਾਂ ਕਿ every patient who goes through these kind of traumas, they should go on a cruise, they should be away from everything। And with Guruji's blessings, it is all behind us। Last time I shared the satsang was August 9th of 2023, and ਉਸ ਦਿਨ ਮੈਂ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ, ਇਹ ਤਾਂ ਬਹੁਤ ਪਰਸਨਲ ਗੱਲਾਂ ਨੇ ਕਿ ਕਿਸ ਦਿਨ ਤੁਹਾਡੀ ਕਿਹੜੀ ਅਪਾਇੰਟਮੈਂਟ ਹੈ। August 9th ਨੂੰ ਮੈਂ ਸਵੇਰੇ ਸਤਸੰਗ ਬੜੇ ਮੰਦਰ ਵੱਲੋਂ ਇਸੇ ਪਲੇਟਫਾਰਮ ਤੋਂ ਸ਼ੇਅਰ ਕੀਤਾ ਸੀ, ਔਰ ਉਸੇ ਦਿਨ ਸਾਡੀ ਸ਼ਾਮ ਨੂੰ ਇਹਦੀ ਨਿਊਰੋਸਰਜਨ ਨਾਲ ਫਾਲੋ ਅਪ ਅਪਾਇੰਟਮੈਂਟ ਸੀ। ਐਂਡ ਆਫਟਰ ਸ਼ੇਅਰਿੰਗ ਸਤਸੰਗ I took her to the doctor and he cleared her of any fractures। She was free of everything। ਕੋਈ ਅਲਫਾਜ਼ ਦੁਨੀਆ 'ਚ ਬਣੇ ਹੀ ਨਹੀਂ ਸੰਗਤ ਜੀ। ਇੱਕ ਮਾਂ ਨੂੰ ਬੱਚਾ ਜਿਉਂਦਾ ਜਾਗਦਾ ਵਨ ਪੀਸ ਤੁਹਾਡੇ ਸਾਹਮਣੇ ਤੁਰਿਆ ਫਿਰਦਾ ਹੋਵੇ, ਕੀ ਚਾਹੀਦਾ ਹੋਰ ਆਪਾਂ ਨੂੰ? ਇੰਨੀਆਂ ਹਾਈ ਐਕਸਪੈਕਟੇਸ਼ਨ, ਬੱਚਾ ਇਹ ਕਰ ਲੇ ਉਹ ਕਰ ਲੇ। No, sometimes it is our egos that make our own lives miserable। ਬਹੁਤ ਦਿੱਤਾ ਪਰਮਾਤਮਾ ਨੇ, ਉਹਨਾਂ ਨੇ ਹੀ ਦਿੱਤਾ, ਉਹਨਾਂ ਨੇ ਹੀ ਕਰਨਾ ਹੈ। The day we start thinking ਕਿ ਸਾਡੇ ਬੱਚੇ ਸਾਡੇ ਕਰਕੇ ਪੜ ਰਹੇ ਨੇ, ਸਾਡੇ ਕਰਕੇ ਇਹਨਾਂ ਦੇ, no, ਉਹਨਾਂ ਦੀ ਮਿਹਰ ਹੈ ਤਾਂ ਬੱਚੇ ਅੱਜ ਹੈਗੇ ਨੇ। ਐਂਡ ਸੰਗਤ ਜੀ, ਇੰਨੀ ਪਿਆਰੀ ਮਿਹਰ, ਇੰਨੀ ਵੱਡੀ ਮਿਹਰ ਹੈ ਗੁਰੂ ਜੀ ਦੀ। ਮੇਰੇ ਮਨ 'ਚ ਸੀ ਕਿ ਗੁਰੂ ਜੀ ਅਸੀਂ ਸਾਰੇ ਆਈਏ ਤੁਹਾਡਾ ਸ਼ੁਕਰਾਨਾ ਕਰਨ ਬੜੇ ਮੰਦਰ। ਬਹੁਤ ਔਖਾ ਹੈ, ਮੈਂ ਆਪਣੇ ਬੇਟੇ ਦਾ ਅਜੇ ਸਤਸੰਗ ਨਹੀਂ ਸ਼ੇਅਰ ਕੀਤਾ। He is on autism spectrum, very hard to travel with him। ਪਰ ਗੁਰੂ ਜੀ ਦੀ ਦੁਨੀਆ 'ਚ ਕੁਝ ਵੀ impossible ਨਹੀਂ। I came back from Bade Mandir day before yesterday, and all 4 of us, me, my husband, 2 of our kids, we were there। ਸ਼ੁਕਰਾਨਾ to ਗੁਰੂ ਜੀ ਕੀ ਮਿਹਰ ਕੀਤੀ ਮੇਰੇ ਮਾਲਕ। Thank you। Most blessed year it was, 2023। Thank you, Guruji। ਅੱਗੇ ਵੀ ਉਹਦੇ ਜਿਵੇਂ ਹੁਣ ਮੌਸਮ ਬਦਲਿਆ, ਅਮਾਨਿਆ goes through the back pains, ਪਰ ਕੀ ਹੈ ਉਹ 10% ਵੀ ਨਹੀਂ ਹੈਗਾ। ਮੈਂ ਕਹਿੰਦੀ ਹਾਂ 1% ਹੈ ਜੋ what could have been and what it is now। ਬੱਚੇ are still going through that trauma। ਬੱਚਿਆਂ ਨੂੰ ਹਜੇ ਵੀ ਜਦੋਂ ਕਾਰਾਂ ਤੇਜ਼ ਚੱਲਦੀਆਂ ਨੇ, they go through those emotions, they start crying, but it's not even 1%। ਇਹ ਵੀ ਕਰਮ ਨੇ, ਉਹਨਾਂ ਬੱਚਿਆਂ ਦੇ ਕਰਮ ਨੇ, ਆਪੇ ਘਟ ਜਾਣਗੇ। ਮਿਹਰ ਗੁਰੂ ਜੀ ਦੀ ਕਿ ਸਾਰੇ ਬੱਚੇ, ਉਹਨਾਂ 5 ਬੱਚਿਆਂ ਚੋਂ 3 ਤਾਂ ਗੁਰੂ ਜੀ ਦੀ ਸੰਗਤ ਸੀ, ਔਰ ਉਹਨਾਂ ਕਰਕੇ ਸ਼ਾਇਦ ਗੁਰੂ ਜੀ ਦੀ ਮਿਹਰ ਨਾਲ ਸਾਰੇ ਬੱਚੇ ਬਚ ਗਏ। ਥੈਂਕ ਯੂ ਗੁਰੂ ਜੀ।
Thank you. Cannot say enough. Cannot say enough. मेरी जिंदगी संगत जी is all his blessings. मैं आप, मेरे पेरेंट्स, मेरे बच्चे, मेरा हस्बैंड, मेरा करियर, सब कुछ है, सब कुछ है ना, सब कुछ. So ਜਦੋਂ ਅਮਾਨਿਆ born, so this year 20th July we celebrated her 15th birthday, and that happened to be Thursday again. बहुत सोहना गुरु जी ने अपने बच्चे का बर्थडे मनाया. थैंक यू गुरु जी. So 20th July ਜਦੋਂ ਅਮਾਨਿਆ born ਹੋਈ, ਉਸ ਤੋਂ ਬਾਅਦ me and my husband had thought कि maybe we will, this is it, गुरु जी ने सानू बेटी देती, and that is बहुत थैंक यू है ਤੁਹਾਡਾ ਗੁਰੂ ਜੀ. ਪਰ ਗੁਰੂ ਜੀ ਨੇ ਤਾਂ ਤੁਹਾਡੀ ਜ਼ਿੰਦਗੀ ਦੀ ਕਹਾਣੀ ਆਪਣੇ ਹੱਥ ਨਾਲ ਲਿਖੀ ਹੈ. Following year, I went for a routine gynec checkup 2009, and in my routine checkup, my gynecologist asked me, they have to run a pregnancy test, and she told me you are pregnant. I did not believe her, Sangat ji. मैं कि नहीं, मेरे टेस्ट ਐਵੇਂ ਇੱਧਰ ਉੱਧਰ ਆਉਂਦੇ ਰਹਿੰਦੇ ਨੇ, ਤੂੰ ਦੁਬਾਰਾ ਦੇਖ ਲੈ. Not of course it's not by chance. There was ultrasound machine in her office. ਕਹਿੰਦੀ okay, let's just do an ultrasound. ਉਹਨੇ ਉਹ ਕੀਤਾ ultrasound, and then there was a little baby with this beautiful heart beating inside. I was so surprised. मैं उसी टेबल ਤੇ ਜਦੋਂ doctor stepped out for a minute, ਮੈਂ ਉਹ ਟੇਬਲ, ਮੈਨੂੰ ਹਲੇ ਤੱਕ ਉਹ ਯਾਦ ਹੈ ਸੀਨ. ਮੈਂ ਬੈਠੀ, ਮੈਂ ਕਿਹਾ ਗੁਰੂ ਜੀ, ਇਹ ਤਾਂ ਮੈਂ ਨਾ ਤੁਹਾਡੇ ਤੋਂ ਮੰਗਿਆ, ਨਾ ਮੈਨੂੰ ਪਤਾ ਸੀ ਤੁਸੀਂ ਮੈਨੂੰ ਦੇਣਾ, ਇਹ ਤਾਂ ਤੁਹਾਡਾ ਪ੍ਰਸ਼ਾਦ ਹੈ ਜੋ ਤੁਸੀਂ ਮੈਨੂੰ ਦਿੱਤਾ. ਮੈਂ ਇਹਦਾ ਨਾਮ ਰੂਹਾਨ ਰੱਖੂੰਗੀ. I have just found out ਕਿ I am pregnant. ਨਾ ਮੈਨੂੰ ਪਤਾ ਸੀ ਕਿ it's going to be a baby boy. ਮੈਂ ਸੋਚਾਂ, ਮੈਂ ਹੁਣ ਵੀ ਸੋਚਦੀ ਹਾਂ ਕਿ those cannot be my own thoughts. ਉਹ ਸਿਰਫ ਗੁਰੂ ਜੀ ਦੇ ਹੀ ਹੋ ਸਕਦੇ ਨੇ. ਗੁਰੂ ਜੀ ਨੇ ਹੀ ਮੇਰੇ ਤੋਂ ਕਰਵਾਇਆ ਹੋਣਾ ਕਿ ਆਪਾਂ ਇਹਦਾ ਨਾਮ ਰੂਹਾਨ ਰੱਖਾਂ. And Ruhan was born in 2010, April 30th, and he really turned out to be Ruhan. Ruhani ho gaya. He was diagnosed to be on autism spectrum 2 years later. बड़ा औखा टाइम संगत सी, ਜਦੋਂ ਕੋਈ ਫੈਮਿਲੀ ਹਿਸਟਰੀ ਨਾ ਹੋਵੇ, ਪਤਾ ਹੀ ਨਾ ਹੋਵੇ ਵੀ ਇਹ ਕੀ ਚੀਜ਼ ਹੁੰਦੀ ਹੈ. ਬੱਚਾ ਬੋਲ ਨਹੀਂ ਸਕ ਰਿਹਾ, ਤੁਹਾਨੂੰ ਡਾਕਟਰਸ ਕਹਿ ਰਹੇ ਨੇ this is a lifelong thing. ਬਹੁਤ ਗੰਦੀ ਦਰਦ ਹੋਈ ਸੰਗਤ ਜੀ. deep in your heart you feel that pain कि ये की हो गया. अमान्या अभी बहुत छोटी सी उदों, and then there is this child, we don't know what to do with him. ਉਹੀ ਉਦੋਂ ਤਾਂ ਸਤਸੰਗ ਨਹੀਂ ਸੀ ਮਿਲੇ ਮੈਨੂੰ. ਫਿਰ ਗੁਰੂ ਜੀ ਨੂੰ ਫਿਰ ਅਰਦਾਸ ਕਿ ਗੁਰੂ ਜੀ, ਸੰਗਤ ਜੀ, ਮੈਂ ਆਪਣੀ ਲਾਈਫ 'ਚ ਇਹ ਚੀਜ਼ ਦੇਖ ਰਹੀ ਹਾਂ. ਇਟ ਇਜ਼ ਨਾਟ ਕਿ ਵੀ ਮੈਂ ਹੀ ਕਰਦੀ ਹਾਂ, ਮੇਬੀ ਗੁਰੂ ਜੀ ਨੇ ਮੈਨੂੰ ਇਹ ਬਖਸ਼ੀ ਇਹ ਚੀਜ਼ ਕਿ ਮੈਂ ਗੁਰੂ ਜੀ ਨੂੰ ਕਦੇ ਕੰਪਲੇਨ ਨਹੀਂ ਕੀਤੀ. ਜੋ ਵੀ ਕੁਝ ਦਿੱਤਾ ਹੈ ਉਹਨੂੰ ਮੈਂ ਪ੍ਰਸ਼ਾਦ ਸਮਝ ਕੇ ਲਿਆ. ਪਰ ਇੱਕ ਚੀਜ਼ ਮੰਗੀ ਜ਼ਰੂਰ ਹੈ ਗੁਰੂ ਜੀ ਤੋਂ, ਉਹ ਹੈ ਚੜ੍ਹਦੀ ਕਲਾ, ਤੇ ਵੀ ਮੇਰੇ ਦਿਲ ਨੂੰ ਸਥਿਰ ਰੱਖਿਓ ਗੁਰੂ ਜੀ. ਐਂਡ ਦੈਟਸ the ਅਰਦਾਸ I did on the same day ਜਦੋਂ ਰੂਹਾਨ ਡਾਇਗਨੋਸ ਹੋਇਆ. ਇਹ ਗੁਰੂ ਜੀ, ਤੁਸੀਂ ਮੈਨੂੰ ਰੂਹਾਨ ਦਿੱਤਾ ਹੈ, ਮੈਨੂੰ ਪਤਾ ਹੈ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਪਰ ਇਹ ਬੱਚੇ ਨੂੰ ਕਿਵੇਂ ਪਾਲਣਾ, ਇਹਨੂੰ ਕਿੱਥੇ ਕਿਸ ਰਸਤੇ ਤੇ ਮੈਂ ਤੋਰਨਾ, ਮੇਰਾ ਹੱਥ ਫੜ ਕੇ ਰੱਖਿਓ ਤੇ ਮੈਨੂੰ ਰਸਤਾ ਦਿਖਾਈ ਚੱਲਿਓ. ਸੰਗਤ ਜੀ, ਉਹ ਦਿਨ 2012 ਦਾ ਤੇ ਅੱਜ 2024 ਸ਼ੁਰੂ ਹੋ ਗਿਆ. ਰੂਹਾਨ ਦੇ ਇਲਾਜ ਵਿੱਚ, ਰੂਹਾਨ ਦੀ ਕੇਅਰ ਵਿੱਚ ਗੁਰੂ ਮਹਾਰਾਜ ਨੇ ਕੋਈ ਕਮੀ ਨਹੀਂ ਆਉਣ ਦਿੱਤੀ. ਅਸੀਂ ਇਹਨੂੰ ਦੁਨੀਆ ਦੀ ਹਰ ਥਾਂ ਤੇ ਲੈ ਕੇ ਗਏ ਹਾਂ, ਹਰ ਥਾਂ ਤੇ ਇਹਦਾ ਇਲਾਜ ਕਰਵਾਇਆ, ਪਰ ਸਾਡੀ hundreds and thousands of dollars are spent on his treatment, on his care, every day, every month.
ਕਿੱਥੋਂ ਪੈਸੇ ਆਉਂਦੇ ਨੇ, ਕਿਵੇਂ ਗੁਰੂ ਜੀ ਉਹ ਕਰਦੇ ਨੇ। ਨਾ ਮੇਰੀ ਤੇ ਮੇਰੇ ਹਸਬੈਂਡ ਦੀ ਔਕਾਤ ਹੈ ਨਹੀਂ, ਨਾ ਅਸੀਂ ਕਰ ਸਕਦੇ ਹਾਂ, ਪਰ it's happening. He is taking care of everything for us. Ruhan is still learning to talk. And every day is a challenge, every morning is a challenge, every evening, every night is a challenge. But yes, Guruji is there. और गुरुजी ਦਾ ਬਹੁਤ ਪਿਆਰਾ ਬੱਚਾ ਹੈ। तो जिस दिन मैं गुरुजी ਨੂੰ, जिस दिन ਇਹ डायग्नोज ਹੋਇਆ, ਉਸੇ दिन मैं ਅਰਦਾਸ ਕੀਤੀ, ਸੰਗਤ ਜੀ, Guruji is standing right next to us. He came in my dream the very same night. ਕਹਿੰਦੇ Guruji is sitting with a beautiful orange chola. ਤੇ ਮੈਂ ਗੁਰੂ ਜੀ ਦੇ ਚਰਨਾਂ 'ਚ ਬੈਠੀ ਹਾਂ, ਦੋਵੇਂ ਬੱਚੇ ਮੇਰੀ ਗੋਦੀ 'ਚ ਨੇ, ਮੇਰੇ ਮਾਮ ਮੇਰੇ ਨਾਲ ਬੈਠੇ ਨੇ, ਔਰ ਜੋ ਫੈਮਿਲੀ ਮੈਂਬਰ ਸਾਡੀ ਫੈਮਿਲੀ 'ਚੋਂ ਚਲੇ ਗਏ ਨੇ, ਗੁਰੂ ਜੀ ਦੇ ਪਿੱਛੇ ਖੜੇ ਨੇ। ਤੇ ਗੁਰੂ ਜੀ ਨੇ ਮੈਨੂੰ ਫੇਰ ਉਹੀ ਲੈਫਟ ਹੈਂਡ ਨਾਲ ਜੈਸਚਰ ਕੀਤਾ, ਕੀ ਇਲਾਜ ਕਰਾ ਲੇਂਗੀ ਤੂੰ ਇਹਦਾ, ਕੀ ਕਰ ਲੇਂਗੀ ਤੂੰ ਇਹਦਾ, ਇਹ ਅੰਦਰੋਂ ਹੀ ਇਹੋ ਜਿਹਾ ਬਣਿਆ ਹੋਇਆ ਹੈ, ਇਹ ਮੇਰਾ ਬੇਟਾ ਹੈ, ਹੌਲੀ ਹੌਲੀ ਟਾਈਮ ਨਾਲ ਇਹ ਆਪੇ ਠੀਕ ਹੋ ਜਾਊਗਾ, ਤੇਰੀ ਕੁੜੀ ਤੋਂ ਵੀ ਚੰਗਾ ਨਿਕਲੂਗਾ। ਸੰਗਤ ਜੀ, ਮੈਨੂੰ ਵਰਡਸ ਨਹੀਂ ਭੁੱਲਦੇ ਅੱਜ ਵੀ, ਜਦੋਂ we all go through, ਕੋਈ ਦਿਨ ਬਹੁਤ ਚੰਗੇ ਹੁੰਦੇ ਨੇ, ਕਈ ਨਾਰਮਲ ਹੁੰਦੇ ਨੇ, ਕਈ ਬਹੁਤ ਲੋ ਦਿਨ ਹੁੰਦੇ ਨੇ, ਕਿਵੇਂ ਕਰਾਂਗੇ, ਕਿਵੇਂ ਜ਼ਿੰਦਗੀ ਅੱਗੇ ਤੁਰੂਗੀ। ਉਦੋਂ ਗੁਰੂ ਜੀ ਦੀ ਉਹੀ ਗੱਲ ਫਿਰ ਯਾਦ ਆ ਜਾਂਦੀ ਹੈ ਕਿ ਹੌਲੀ ਹੌਲੀ ਟਾਈਮ ਨਾਲ ਆਪੇ ਠੀਕ ਹੋ ਜਾਊਗਾ। ਸੰਗਤ ਜੀ, ਹੁਣ ਤਾਂ ਮੈਂ ਇਹ ਗੱਲ ਵੀ ਨਹੀਂ ਕਹਿੰਦੀ ਕਿ ਰੂਹਾਨ ਨੂੰ ਕੋਈ ਪ੍ਰੋਬਲਮ ਹੈ, ਰੂਹਾਨ ਬਣਿਆ ਹੀ ਇਹ ਜਿਹਾ। this is ਰੂਹਾਨ and acceptance is the key. ਆਪਾਂ ਉਹਦੇ ਹਿਸਾਬ ਨਾਲ, ਉਹ ਬੱਚੇ ਨੂੰ ਜਿੰਨਾ ਪਿਆਰ ਮਿਲਦਾ, ਜਿੰਨਾ ਉਹਨੂੰ ਸੰਗਤ ਚੋਂ ਪਿਆਰ ਮਿਲਦਾ, ਜਿੰਨਾ ਉਹਨੂੰ ਘਰ 'ਚ ਪਿਆਰ ਮਿਲਦਾ, ਸਕੂਲ 'ਚ, ਇੱਕ ਨਾਰਮਲ ਗੱਲਾਂ ਨਹੀਂ ਹੈਗੀਆਂ, ਇਹ ਉਹਨਾਂ ਦੀ ਮਿਹਰ ਹੈ। ਜੇ ਉਹ ਤੁਹਾਨੂੰ ਕੁਝ ਚੈਲੰਜਸ ਦਿੰਦੇ ਨੇ ਤੁਹਾਡੀ ਲਾਈਫ 'ਚ, ਉਹਨਾਂ ਨੂੰ ਡੀਲ ਕਰਨਾ ਵੀ ਸੌਖਾ ਕਰ ਦਿੰਦੇ। ਮੈਂ ਇਸ ਚੀਜ਼ ਦੀ, ਮੇਰੀ ਜ਼ਿੰਦਗੀ ਦੀ ਕਹਾਣੀ ਇਸ ਚੀਜ਼ ਦੀ ਐਗਜ਼ਾਮਪਲ ਹੈ। Every step of the way has been a challenge, but every challenge has been made easy with his meher. मैं तो सिर्फ एक चीज जानी है, उस गुरुजी ने मेरा ध्यान सिर्फ और सिर्फ उन्हां च रहिंदा है हर टाइम। मैं पाठ कर रही हूँ, मैं काम कर रही हूँ, मैं पार्टी कर रही हूँ, I'm just constantly with him, thinking of him, and he is always with me. फिर मैनू लगता है कि मैं हर चीज नू बहुत ज्यादा इंजॉय करती हूँ, and he makes it possible. Thank you, Guruji. Thank you for this darshan we had in our last visit. It was just a short 10-day visit, and we were able to go to bademandir twice, all four of us. Shukrana, Guruji. प्यारे बच्चों दा ह्यूमन लाइफ जाया गुरुजी, सारा कुछ तुसी इंजॉय करा रहे हो। थैंक यू। और अल्टीमेट गोल इज कि ਆਪਾਂ ਇਹਨਾਂ ਕੋਲ ਵਾਪਸ ਜਾਣਾ ਹੈ, ਪਰ ਉਸ ਜੋਗੇ ਬਣਨ ਲਈ ਇਹਨਾਂ ਚੀਜ਼ਾਂ ਚੋਂ ਲੰਘਣਾ ਹੀ ਪੈਣਾ। ਆਪਣੀਆਂ ਚੈਲੰਜਸ ਨੂੰ, ਆਪਣੀਆਂ ਸਟਰਗਲਸ ਨੂੰ, ਆਪਣੇ ਕਰਮਾਂ ਨੂੰ ਭੋਗਣਾ ਹੀ ਪੈਣਾ। ਹੱਸ ਕੇ ਭੋਗਾਂਗੇ ਤਾਂ ਸੌਖੇ ਰਵਾਂਗੇ, ਕਿਉਂਕਿ ਗੁਰੂ ਜੀ ਤਾਂ ਨਾਲ ਹੀ ਨੇ। ਹੀ ਗੁਰੂ ਜੀ ਦੀ ਇੱਕ ਗੱਲ ਮੈਨੂੰ ਪਤਾ ਹੈ, ਗੁਰੂ ਜੀ ਆਪ ਕਹਿੰਦੇ ਹੁੰਦੇ ਸੀ ਕਿ ਜਿੰਨਾ ਪੋਜ਼ਿਟਿਵ ਸੋਚੋਗੇ ਉਨਾ ਪੋਜ਼ਿਟਿਵ ਹੋਊਗਾ। ਹਸਬੈਂਡ ਵਾਈਫ ਦਾ ਆਪਸ ਚ ਪਿਆਰ, ਇੱਕ ਦੂਜੇ ਤੇ ਵਿਸ਼ਵਾਸ, ਇਹੀ ਸਵਰਗ ਹੈ। ਇਸ ਤੋਂ ਵੱਡਾ ਹੋਰ ਕੋਈ ਸਵਰਗ ਨਹੀਂ, ਹੋਰ ਕੋਈ ਦੁਨੀਆ ਤੇ ਸਵਰਗ ਨਹੀਂ। ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਮਾੜਾ ਨਾ ਕਰੋ। ਮੇਰੀ ਲਾਈਫ ਇਹਨਾਂ 3 ਪ੍ਰਿੰਸੀਪਲਸ ਦੀ ਚੱਲ ਰਹੀ ਹੈ। ਥੈਂਕ ਯੂ ਗੁਰੂ ਜੀ। ਗੁਰੂ ਜੀ ਨੇ ਡਾਕਟਰ ਸਾਹਿਬ ਕਿਹਾ ਸੀ, ਤਾਂ ਗੁਰੂ ਜੀ ਨੇ ਮੇਰੇ ਕੈਰੀਅਰ ਨੂੰ ਵੀ ਬਹੁਤ ਨਵਾਜ਼ਿਆ ਹੈ। I run a practice in California for kids
being a kid's dentist. I'm not a specialist, but Guruji ne has steered even this in my life. Because Ruhan, meri zindagi ch mainu Guruji ne ditta, that I am a special needs dentist now. Not because I have studied for it, but because I practically deal with it every day. Guruji di meher naal Guruji da hi office hai. हर महीने उत्थे भी सत्संग होता है. बहुत पेशेंट्स, बहुत मेरा staff is very connected to Guruji, and they are not Indians. They are so सारी दुनिया ही गुरुजी दी है, पर गुरुजी हर एक नाल एक अपना अपना कनेक्शन है. और कोई किसी दे कहे तो नहीं जुड़ता संगत जी. हर एक नाल गुरुजी दा कुछ हुंदा है ਤਾਂ ਅਗਲਾ ਜੁੜਦਾ. ਆਪਣਾ ਕੰਮ ਹੈ ਸਿਰਫ ਅਗਲੇ ਨੂੰ ਰਸਤਾ ਦਿਖਾਉਣਾ, ਉਸ ਤੋਂ ਬਾਅਦ ਗੁਰੂ ਜੀ ਟੇਕਸ ਹੋ. ਬੱਚੇ ਕਿਵੇਂ ਉੱਥੇ ਬੋਲਣ ਲੱਗ ਪੈਂਦੇ ਨੇ. ਇਟਸ ਅ ਕਿਡਸ ਡੈਂਟਲ ਪ੍ਰੈਕਟਿਸ. ਆਈ ਹੈਵ ਮਾਈਸੈਲਫ ਸੀਨ, ਪੇਸ਼ੈਂਟਸ ਹੈਵ ਐਕਸਪੀਰੀਐਂਸਡ. ਕੋਈ ਛੋਟੀ ਜੀ ਸਰਜਰੀ ਕਰ ਦੋ, ਬੱਚਾ ਬੋਲਣ ਲੱਗ ਪਿਆ. ਯੂ ਆਰ ਜਸਟ ਨੀਅਰ ਟੇਕਿੰਗ ਐਨ ਐਕਸ-ਰੇਜ਼, ਚਿਲਡਰਨ ਸ਼ੋ देयर ਜੋਏ. ਉਹਨਾਂ ਦੀ ਪ੍ਰੈਜ਼ੈਂਸ ਹੈ ਉੱਥੇ, ਉਹਨਾਂ ਦੀ ਮਿਹਰ ਹੈ that these things are happening. Thank you. Thank you, Guruji. ਜ਼ਿੰਦਗੀ ਦੀ ਕਹਾਣੀ ਤੁਸੀਂ ਲਿਖੀ ਹੈ. ਸਭ ਕੁਝ ਸਿਰ ਮੱਥੇ ਹੈ ਗੁਰੂ ਜੀ. ਆਪਣਾ ਪਿਆਰ ਬਖਸ਼ਦੇ ਰਹੋ. May we always feel it. May we all feel it all the time. And may the coming year be the most blessed one. ਕਿ ਗੁਰੂ ਜੀ ਆਪਾਂ ਨੂੰ ਆਪਣੇ ਨੇੜੇ ਹੋਰ ਲੈ ਕੇ ਆਉਣ. ਸੰਗਤ ਜੀ, please keep the connection direct with him. ਤੁਹਾਡੇ ਔਰ ਗੁਰੂ ਜੀ ਦੇ ਵਿੱਚ ਕੋਈ ਵੀ ਨਹੀਂ ਹੈਗਾ. ਕੋਈ ਵੀ ਨਹੀਂ ਹੈਗਾ. Yes, he will give you messages through satsangs. He will give messages through reading light of divinity. ਪਰ ਜਿਹੜੇ ਆ ਫੇਸਬੁੱਕ ਤੇ ਗੁਰੂ ਜੀ ਦੇ ਸਰੂਪ ਦੇ ਉੱਪਰ ਚੀਜ਼ਾਂ ਲਿਖੀਆਂ ਹੋਈਆਂ ਨੇ, do not fall into all of that. ਉਹ ਬੰਦਿਆਂ ਨੇ ਲਿਖੀਆਂ ਨੇ, ਜਿਹੜੀਆਂ ਸੰਗਤ ਨਰੇਟ ਕਰਦੀ ਹੈ, ਜੋ ਉਹਨਾਂ ਨਾਲ ਹੈਪਨਿੰਗ, ਜੋ ਉਹਨਾਂ ਨੂੰ ਬਲੈਸ ਕੀਤਾ ਹੈ. those are Guruji's blessings. ਆਪ ਲਿਖੀਆਂ ਹੋਈਆਂ ਚੀਜ਼ਾਂ ਨਾ ਪੜੋ ਸੰਗਤ ਜੀ, ਉਹਦੇ ਪਿੱਛੇ ਨਾ ਲੱਗੋ. that is, you are making your own path tedious. That's what I would say. ਰਸਤਾ ਉਹਨਾਂ ਤੱਕ ਹੀ ਜਾਣਾ, ਪਰ ਉਹਨੂੰ ਹੋਰ ਟੇਢਾ ਮੇਢਾ ਨਾ ਕਰੋ. keep it direct, keep it simple. ਮੇਰੀ ਤਾਂ ਇਹੀ ਰਿਕੁਐਸਟ ਹੈ, because I'm seeing more and more of this. ਬਹੁਤ ਸੰਗਤ ਨਵੀਂ ਜੁੜ ਰਹੀ ਹੈ. having been with Guruji for this long, ਮੇਰਾ ਫਰਜ਼ ਬਣਦਾ ਸਿਰਫ ਇੰਨਾ ਕਹਿਣ ਦਾ ਕਿ ਗੁਰੂ ਜੀ ਸਭ ਦੇ ਨਾਲ ਨੇ, ਪਰ ਉਹਨਾਂ ਨਾਲ ਸਿੱਧੀ ਗੱਲ ਕਰੋ. ਐਂਡ ਕੀਪ ਇਟ ਸਿੰਪਲ. ਆਪਣੀ ਨੀਤ, ਜਿਹੜੀ ਤੁਹਾਡੀ ਇੰਟੈਂਟ ਹੈ ਨਾ, ਕੀਪ ਦੈਟ ਇਨ ਚੈੱਕ ਐਟ all times. even making a cup of tea. ਜੇ ਕਿਸੇ ਨੂੰ ਤੁਸੀਂ ਵੈਸੇ ਹੀ ਦਫਾ ਕਰਨ ਨੂੰ ਚਾਹ ਬਣਾ ਰਹੇ ਹੋ, ਨਾ ਬਣਾਓ. do it with love. do it with a pure intent. and keeping that in check is very very important. ਕਿਉਂਕਿ ਗੁਰੂ ਜੀ ਸਿਰਫ ਤੁਹਾਡੀ ਨੀਤ ਦੇਖਦੇ ਨੇ, ਤੁਹਾਡਾ ਜਿਵੇਂ ਭਾਵ ਦੇਖਦੇ ਨੇ, ਕਿ ਤੁਸੀਂ not just towards him, towards everything in life. ਉਹ ਤੁਹਾਨੂੰ, ਆਪਾਂ ਨੂੰ ਬੰਦਾ ਜਦ ਤੱਕ ਨਹੀਂ ਬਣਾਉਂਦੇ, ਉਹਨਾਂ ਨੇ ਆਪਣੇ ਪਾਸ ਨਹੀਂ ਲੈ ਕੇ ਜਾਣਾ. and ultimately her soul ਦੀ journey is back to him. and all we are doing living on this earth is preparing ourselves to go back to him in a better version of ourselves. ਜਿਵੇਂ ਉਹਨਾਂ ਨੂੰ ਭਾਵੇ, ਜਿਵੇਂ ਉਹਨਾਂ ਨੂੰ ਚੰਗਾ ਲੱਗੇ, ਉਹ ਬਣੀਏ. ਉਹ ਜਿਹੇ ਬਣ ਕੇ ਜਾਈਏ. ਉਹ ਜਿਵੇਂ ਮਰਜ਼ੀ ਬਣਾਉਣ, ਉਹਨਾਂ ਦਾ ਭਾਂਡਾ ਹੈ, ਜਿਵੇਂ ਮਰਜ਼ੀ ਉਹਨੂੰ ਸਾਜਣ ਨਵਾਜ਼ਣ. ਥੈਂਕ ਯੂ ਸੰਗਤ ਜੀ. ਥੈਂਕ ਯੂ ਗੁਰੂ ਜੀ. 2024 ਸਾਰਿਆਂ ਲਈ ਚੜ੍ਹਦੀ ਕਲਾ, ਪਿਆਰ, health and happiness ਲੈ ਕੇ ਆਵੇ. Thank you ਸੰਗਤ ਜੀ. Thank you Guruji for giving me this opportunity.
one more time ਕਿ ਮੈਂ ਤੁਹਾਡੀਆਂ ਦਿੱਤੀਆਂ ਬਖਸ਼ਿਸ਼ਾਂ ਤੁਹਾਡੀ ਹੀ ਸੰਗਤ ਨੂੰ ਸੁਣਾਵਾਂ। ਸ਼ੁਕਰਾਨਾ। ਜੈ ਗੁਰੂ ਜੀ ਸੰਗਤ ਜੀ।